प्राइम एशिया टैलीविजन वेख रहे समुचे दर्शकों दविंदर सिंह बैनीपाल वालों प्यार अते अदब सहित सत श्री अकाल। प्राइम टाइम विद बैनीपाल विच तुहाडा सभना दा हार्दिक स्वागत है। दोस्तों हर रोज़ की तरह तुहाडियां बरूहां ते फिर दस्तक दे दित्ती है, उस ही आस उम्मीद अते यकीन दे नाल कि तुहानू साडा अज दा इह प्रोग्राम भी चंगा लगेगा। अज कुछ नामी शख्सियतां मैं तुहाडे रूबरू करांगा जिन्हां दी पंजाबी फिल्म इंडस्ट्री नूं बहुत वड्डी देण है अते आउण वाले दिनां दे विच इन्हां दी इक बहुत खूबसूरत फिल्म तुहाडी नज़र होण जा रही है। वह फिल्म कीड़ी है, वह कदों रिलीज़ होनी है, उसके पिछे मकसद ते मनोरथ की सी, क्यों इस तरह की स्टोरी तुहाडे सन्मुख करन दी कोशिश की जा रही है, यह सारियां गल्लां मैं नहीं अज साडे मेहमान दसणगे। अज वो शख्स मैं तुहाडे रूबरू करन जा रहा जिस दी तुसीं एक नहीं अनेकां फिल्मां वेखियां ने ते वक्खो वक्ख रूप दे विच अक्सर तुसीं पसंद नहीं सगों बहुत पसंद कीता है। साडा हक किने नहीं वेखी, साडे हक की गल किस ते कन्नी नहीं पई, तो फिर किसने अपनियां अक्खां दे नाल जाके उसनों तकिया वेख्या ते माणिया नहीं। गल योधे की करिए, शरीक की करिए, तो गल्लां करन वालियां बहुत ने, पर मैं नहीं करांगा, वह कुलजिंदर सिद्धू खुद करनगे। तो एक बिल्कुल नवा चेहरा तुहाडे सन्मुख तुहाडे रूबरू होण जा रहा है आउण वाली नवी फिल्म दे विच। उन्होंने यह फिल्म खुद लिखी भी है अते नाल इस दे विच मुख अदाकार वजों भूमिका भी अदा कर रहे हैं गुरजिंद मान साहब। वैसे जिहड़ा मान है वह जदों भी किसी फिल्म इंडस्ट्री विच गया, म्यूजिक इंडस्ट्री दे विच गया जां कॉमेडियन दे तौर पर आया, लोगों ने उसनों पलकों के उत्ते बिठा लिया। सो वेखते हैं कि आने वाले दिनों दे विच की करिश्मा होता है। तो आओ अज सिद्धू साहब ते मान साहब का स्वागत करते हैं, तो फिर गल्लां बातां खुल्लियां ही होनियां ने, तुहानू साडे सुभाअ दा पता ही है। जी आनु जी, सत श्री अकाल। थैंक यू वेरी मच जी, थैंक यू। सब तो पहला तो असीं इस्तकबाल करते हैं, तुहानू जी आनु आखते हैं। सब तो पहला मैनू यह दसो, शुरुआत तुहाडे तो करते हैं क्योंकि तुहाडे ख्याल की उपज है, मैनू दसो जिस फिल्म दे मुतालिक आपां गल्लबात करनी है, फिल्म दा नां की है जी? फिल्म दा नाम भाजी हैगा पंजाब सिंह। अच्छा जी। और ये फस्ट शहरी पीरियड फिल्म है पंजाबी इंडस्ट्री की। असीं इहदे च शहर दा पीरियड दिखाया क्योंकि जिन्नियां भी हुण तक फिल्मां बणियां पीरियड वो पिंड दे उहदे ते बणियां ने, पीरियड ते चादरे कुर्ते गड्डे कच्चे घर ये चीज़ां उन्होंने दिखाईयां ने अज दी जनरेशन नूं। अच्छा। तो असी कोशिश की भी वो बहुत टाइम तो इदा दिया फिल्मा बनदिया आ रही, असी भी एक पीरियड फिल्म बना चाहता सी पर वो पीरियड वखरा हो बाकी फिल्मों नालों। सो असी वो पीरियड शहर का चुनिया, असी अमृतसर दी 1980 दा अमृतसर ते 1960 दा दो असी जिहड़ा टाइम है अमृतसर दा उस फिल्म दे अंदर दिखाया। तुहाडा पिछोकड़ शहरी है जां पिंडू है? मैं जी अमृतसर जिले तो ही, उत्थों लागे पिंड है मेरा फेरू मान, उत्थों बिलोंग करदा मैं। बड़ा इतिहासक पिंड है जी। हाँ। सो ये पिंड ते शहर वालों फिर आउंदे आ सिद्धू साहब, तुसीं पहलां भी फिल्मां दे विच काम कीता जी, बा कमाल काम कीता, थैंक यू। इस फिल्म दे विच तुहाडा किहो जिहा रोल है? इस फिल्म दे विच मैं जी लाली सरकारिया दा एक किरदार है, ओह निभा रहा, सो खलनायक है फिल्म दा। अच्छा जी। हाँ जी। तुहानूं पॉजिटिव दे नाल नाल नैगेटिव रोल भी चंगे फबदे आ। थैंक यू वेरी मच जी, थैंक यू। कई लोग ने ओह सिर्फ एक तरह दे रोल कर सकदे आ जी, तुहानूं किवें लगदा? मेरी यही कोशिश है बतौर कलाकार के मैं वर्सटाइल कलाकार के तौर पर जाने जावा, जदों भी कभी मेरा नाम बने सो मैं उस स्ट्रगल उस रेस के लगा है कि जिहड़ा मैं पिछे काम किया रिपीट ना करा, अगली बार नैक्सट लैवल पर कोई नवी चीज़ करा। सो यही इन्होंने मेरी कला पछाणिया, गुरजिंद जी ने, ताज ने, माही मैडम ने, साडे प्रोड्यूसर, सो इन्हों की तिकड़ी जिहड़ी सी, इन्हों लगा कि बंदा जिहड़ा है साडी फिल्म का खलनायक होना चाहिए, लाली सरकारी आ कुलजिंदर सिद्धू नूं करना चाहिए। अच्छा। सो मैं बड़ा खुशकिस्मत है, मैनूं इन्होंने उस काबल समझा क्योंकि बड़ा ही दमदार करैक्टर है, बड़ा उहदे च खेडन लई प्ले करन लई बहुत कुछ है, उहदी अपनी पूरी जर्नी आ। नॉर्मली फिल्म जिहड़ी हुंदी आ आम तौर पर ट्रडिशनल फिल्म हुंदी आ हीरो दी ही जर्नी हुंदी आ, बिल्कुल इहदे च खलनायक दी भी जर्नी है। अच्छा। और खलनायक कित्थों शुरू होया, बॉक्सर तों, किद्दां उह गैंगस्टर टर्न हो गया, किवें उह ईवल बन गया टोटली, इन्ना गुंडा ज़्यादा गलत आंसर क्यों बन गया, सो उहदी जर्नी, फिर उहदी टक्कर, सारा कुछ, बहुत तगड़ा ड्रामा है फिल्म च। भाई जी तुसीं बहुत पक्की शख्सियत हो, तुसीं लिख लैंदे हो, डायलॉग लिख लैंदे हो, स्टोरी लिख लैंदे हो, फिर एक्ट भी कर लैंदे हो, काफ़ी हद तक मैं पता है फिल्म अपनी डायरैक्ट भी कर लेंगे हो, मैं ये दस्यो जी फिल्म तुहाडे झोली पई है, तुसी नैगेटिव रोल किया जी, ये स्टोरी वधिया लगी सी जां कई बारी बंदा यारी निभाउंदा है, की कीता है? बैनीपाल साहब मैं ना आम तौर पर जिहड़े मैं जिन्हां नूं सियाणे कलाकार मानदा, सो आमिर खान साहब नूं मैं अपना आइडल मानदा, सो जिहड़े भी चंगे कलाकार ने सुलझे हुए वह दो तीन चीज़ां देखते हैं फिल्म दे विच, सो मैं भी अपने आप नूं उन्हां च ही गिणदा। अच्छा। बहुत खूब। सो मैं एक स्टोरी देखदा
ਦੂਸਰਾ ਫਿਲਮ ਦਾ ਡਾਇਰੈਕਟਰ ਕੌਣ ਹੈ, ਤੀਸਰਾ ਮੇਰਾ ਕਿਰਦਾਰ ਕੀ ਹੈ, ਤੇ ਚੌਥਾ ਬਾਕੀ ਸਟਾਰ ਕਾਸਟ ਕੌਣ ਦੇ ਬੰਦੇ। ਆਹ ਚਾਰ ਚੀਜ਼ਾਂ ਨੇ ਮੁੱਖ ਮੇਰੇ ਲਈ, ਜਿਨ੍ਹਾਂ ਨੂੰ ਦੇਖ ਕੇ ਮੈਂ ਫਿਲਮ ਸਾਈਨ ਕਰਦਾ। ਪੈਸਾ ਬਾਅਦ 'ਚ ਆ ਜਾਂਦਾ ਕਿਤੇ, ਉਹ ਸੈਕੰਡਰੀ, ਉਹਦੀ ਮੈਂ ਡੀਲ ਹੀ ਨਹੀਂ ਕਰਦਾ। ਉਹਦੇ ਮੇਰੇ ਹੋਰ ਭਾਈ ਸਾਹਿਬ ਨੇ ਉਹ ਡੀਲ ਕਰਦੇ ਆ, ਮੈਂ ਆਉਂਦਾ ਹੀ ਨਹੀਂ ਉਹਦੇ 'ਚ। ਅੱਛਾ। ਅਤੇ ਆਹੀ ਚਾਰ ਚੀਜ਼ਾਂ ਦੇ ਵਿੱਚ ਜਦੋਂ ਮੈਂ ਸਟੋਰੀ ਗੁਰਜਿੰਦਰ ਹੁਣਾਂ ਕੋਲ ਸੁਣੀ, ਇਹਨਾਂ ਦੀ ਟੀਮ ਇਕੱਠਿਆਂ ਨੇ ਮੈਨੂੰ ਅਪਰੋਚ ਕੀਤਾ ਸੀ, ਮਾਹੀ ਹੁਣਾਂ ਦਾ ਫੋਨ ਆਇਆ ਸੀ ਜਿਹੜੇ ਪ੍ਰੋਡਿਊਸਰ ਨੇ, ਅਤੇ ਸੁਣ ਗਿਆ ਮੈਂ, ਮੈਨੂੰ ਸਟੋਰੀ ਬੜੀ ਬਾ ਕਮਾਲ ਲੱਗੀ। ਗੁਰਜਿੰਦਰ ਹੁਣਾਂ ਦੇ ਬਾਰੇ ਮੈਨੂੰ ਪਤਾ ਸੀ, ਇਹਨਾਂ ਨੇ ਜਿਹੜੇ ਬਾਕੀ ਕਿਰਦਾਰ ਦੱਸੇ ਕਿ ਅਸੀਂ ਆਹ ਕਿਰਦਾਰ ਇਸ ਫਿਲਮ 'ਚ ਰੱਖਣ ਜਾ ਰਹੇ ਹਾਂ, ਆਹ ਵਾਲੇ ਐਕਟਰ, ਮੈਨੂੰ ਲੱਗਾ ਕਿ ਫਿਲਮ ਦਾ ਤਾਣਾ ਬਾਣਾ ਸੈਟਅਪ ਵੀ ਠੀਕ ਹੈ। ਤਾਜ ਹੁਣਾਂ ਬਾਰੇ ਮੈਨੂੰ ਕੁਛ ਨਹੀਂ ਸੀ ਪਤਾ। ਅੱਛਾ। ਅਤੇ ਇਹਨਾਂ ਨੇ ਦੱਸਿਆ ਕਿ ਵੀਡੀਓਜ਼ ਕਾਫੀ ਕੀਤੀਆਂ ਨੇ ਉਹਨਾਂ ਨੇ, ਫਿਰ ਮੈਂ ਚੈੱਕ ਕੀਤਾ। ਅੱਛਾ। ਤਾਂ ਮੈਨੂੰ ਲੱਗਾ ਸੈਂਸ ਵਧੀਆ ਹੈ, ਐਜ਼ ਏ ਡਾਇਰੈਕਟਰ ਸੈਂਸ ਅੱਛੀ ਹੈ। ਸੋ ਇਹੀ ਚੀਜ਼ਾਂ ਸੀ, ਜਿਹ ਤੋਂ ਬਾਅਦ ਫਿਰ ਜਦੋਂ ਮੈਂ ਸੈੱਟ 'ਤੇ ਗਿਆ, ਜਦੋਂ ਕੰਮ ਕੀਤਾ, ਜਦੋਂ ਦੇਖਿਆ ਮਾਹੌਲ, ਅਤੇ ਬਹੁਤ ਸਵਾਦ ਆਇਆ ਕੰਮ ਕਰਕੇ। ਬਾਈ ਜੀ, ਹੁਣ ਤੁਸੀਂ ਸਿੱਧੂ ਸਾਹਿਬ ਨੂੰ ਲਿਆ, ਹਾਂਜੀ, ਤੁਸੀਂ ਫਿਲਮ ਦੀ ਸਟੋਰੀ ਲਿਖੀ ਆ, ਅਸਲ ਦੇ ਵਿੱਚ ਮਾਂ ਹੋ ਤੁਸੀਂ ਫਿਲਮ ਦੀ ਜੀ, ਜਿੱਥੇ ਖਿਆਲ ਉਪਜੇ, ਵੱਡੇ ਕੀਤੇ, ਜਵਾਨ ਕੀਤੇ, ਅਤੇ ਫਿਰ ਭੱਜਣ ਨੱਠਣਗੇ ਹੁਣ ਉਹ ਪਰਦੇ 'ਤੇ ਜੀ, ਕਿਵੇਂ ਖਿਆਲ ਆਇਆ ਕਿ ਕੁਲਜਿੰਦਰ ਸਿੱਧੂ ਹੀ ਲੈਣਾ ਚਾਹੀਦਾ ਤੁਹਾਨੂੰ? ਮੈਂ ਜਦੋਂ ਇੱਕ ਕਹਾਣੀਕਾਰ ਜਦੋਂ ਕਹਾਣੀ ਲਿਖਦਾ ਨਾ, ਤਾਂ ਹਰ ਇੱਕ ਕਰੈਕਟਰ ਨੂੰ ਆਪ ਜਿਉਂਦਾ ਇੱਕ ਵਾਰੀ, ਬਿਲਕੁਲ ਉਹਨੂੰ ਲੱਗਦਾ ਕਿ ਆਹ ਕਰੈਕਟਰ ਇੱਦਾਂ ਦਾ ਹੋਣਾ ਚਾਹੀਦਾ। ਅਤੇ ਉਹ ਉਦੋਂ ਕਹਿੰਦਾ ਸ਼ਰੀਕ ਭਾਜੀ ਦੀ ਮੈਂ ਦੇਖੀ ਸੀ, ਹਾਂ, ਕਿਉਂਕਿ ਪਹਿਲਾਂ ਜਿਹੜੀਆਂ ਫਿਲਮਾਂ ਭਾਈ ਦੀਆਂ ਉਹਦੇ 'ਚ ਪੋਜ਼ਿਟਿਵ ਸੀ, ਪਰ ਸ਼ਰੀਕ 'ਚ ਇੱਕ ਵੱਖਰੀ ਲੁੱਕ ਆਈ, ਬਹੁਤ ਕਮਾਲ ਦਾ ਕੰਮ ਕੀਤਾ, ਅਗਰੈਸਿਵ ਪਨ ਸੀ ਉਹਦੇ ਅੰਦਰ। ਮੈਨੂੰ ਐਂ ਲੱਗਿਆ ਕਿ ਪੰਜਾਬੀ ਇੰਡਸਟਰੀ 'ਚ ਵੈਸੇ ਮੈਨੂੰ ਐਡਾ ਵੱਡਾ ਵਿਲਨ ਕੋਈ ਦੇਖ ਨਹੀਂ ਰਿਹਾ, ਪਰ ਉਹ ਇੱਕ ਛੋਟਾ ਜਿਹਾ ਰੋਲ ਹੀ ਮੈਨੂੰ ਇੰਝ ਲੱਗਿਆ ਕਿ ਹਾਂ ਯਾਰ, ਅਸਲ 'ਚ ਇਹੀ ਬੰਦਾ ਹੈ ਜਿਹੜਾ ਉਹ ਕਰੈਕਟਰ ਕਰ ਸਕਦਾ। ਸੋ ਪਹਿਲੀ ਅਪਰੋਚ ਹੀ ਸਾਡੀ ਭਾਜੀ ਸੀ, ਯੈਸ, ਕਹਾਣੀ ਉਹਨਾਂ ਨੂੰ ਬਹੁਤ ਪਸੰਦ ਆਈ। ਅੱਛਾ। ਉਹਨਾਂ ਨੂੰ ਆਪਣਾ ਕਰੈਕਟਰ ਬਹੁਤ ਪਸੰਦ ਆਇਆ। ਉਹਨਾਂ ਨੂੰ ਲੱਗਿਆ ਕਿ ਇੱਕ ਜਿਹੜੀ ਗੱਲ ਹੁਣੇ ਕਰਕੇ ਹਟਿਆ ਕਿ ਇੱਕ ਬੰਦੇ ਦੀ ਕਹਾਣੀ ਨਹੀਂ ਆ, ਇੱਕ ਹੀਰੋ ਦੀ ਕਹਾਣੀ ਨਹੀਂ ਆ, ਸਾਰੇ ਬੰਦਿਆਂ ਦਾ ਰੋਲ ਜਿਹੜਾ ਹੈ, ਉਹ ਕਹਿੰਦੇ ਹੁੰਦੇ ਨਾ ਪੰਜਾਬੀ 'ਚ ਵੀ ਇੱਕ ਹੀਰੋ ਅਤੇ ਬਾਕੀ ਸਪੋਰਟਿੰਗ ਕਾਸਟ ਹੈ, ਪਰ ਇਹਦੇ ਵਿੱਚ ਹੀਰੋ ਨੂੰ ਸਪੋਰਟ ਕੀਤਾ ਸਭ ਨੇ। ਅੱਛਾ। ਉਹ ਸਪੋਰਟਿੰਗ ਕਾਸਟ ਨਹੀਂ, ਉਹਨਾਂ ਨੇ ਸਪੋਰਟ ਕੀਤਾ ਪੰਜਾਬ ਸਿੰਘ ਨੂੰ। ਇਸ ਕਰਕੇ ਤਾਂ ਨਹੀਂ ਕਰ ਲਿਆ ਵੀ ਆਪਾਂ ਨਵੇਂ ਆ ਇਸ ਕਰਕੇ ਚੱਲ ਜਾਵਾਂਗੇ, ਚੱਲ ਸਪੋਰਟ ਉਹਨਾਂ ਦੀ ਲੈ ਲੈਣਾ, ਹੀਰੋ ਆਪਾਂ ਬਣ ਜਾਂਦੇ। ਨਹੀਂ ਸਰ, ਇੱਦਾਂ ਦੀ ਕੋਈ ਗੱਲ ਨਹੀਂ। ਜੇ ਤੁਸੀਂ ਫਿਲਮ ਦੇਖੋਗੇ, ਤੁਹਾਨੂੰ ਤੁਹਾਡਾ ਜਿਹੜਾ ਇਹ ਕੁਐਸਚਨ ਹੈ ਉਦੋਂ ਕਲੀਅਰ ਹੋ ਜਾਊਗਾ ਵੀ ਯੈਸ ਯਾਰ, ਇਹ ਬੰਦੇ ਸਹੀ ਤਰੀਕੇ ਨਾਲ ਇਹਨਾਂ ਨੇ ਪੁਆਇੰਟ ਕੀਤੇ ਨੇ। ਜੀ, ਜਿਹੜੇ ਬਾਕੀ ਬੰਦੇ ਕੌਣ ਕੌਣ ਚੁਣੇ? ਸਾਡੀ ਫਿਲਮ ਦੇ ਅੰਦਰ ਭਾਜੀ ਤੋਂ ਇਲਾਵਾ ਆਸ਼ੀਸ਼ ਦੁੱਗਲ ਭਾਜੀ, ਵਾਹ ਕੀ ਬਾਤ ਹੈ, ਔਰ ਯਾਦ ਗਰੇਵਾਲ, ਅਨੀਤਾ ਦੇਵਗਨ ਜੀ, ਅਰੁਣ ਬਾਲੀ ਜੀ, ਅੱਛਾ ਜੀ, ਔਰ ਐਨੀ ਸੇਖੋਂ ਸਾਡੀ ਹੀਰੋਇਨ ਹੈ, ਔਰ ਨੀਤੂ ਪੰਧੇਰ, ਡੈਵੀ ਸਿੰਘ, ਬਹੁਤ ਸਾਰੇ ਕਿਰਦਾਰ ਨੇ ਫਿਲਮ ਦੇ ਅੰਦਰ। ਇਹਨਾਂ ਦੇ ਪਿੱਛੇ ਵੀ ਤੁਹਾਡਾ ਮਕਸਦ ਇਹ ਸੀ ਜਾਂ ਫਿਰ ਡਾਇਰੈਕਟਰ ਨੇ ਸੁਝਾਏ, ਜਾਂ ਕੁਲਜਿੰਦਰ ਸਿੱਧੂ ਵਰਗੇ ਜਦੋਂ ਤੁਹਾਡੇ ਨਾਲ ਜੁੜਦੇ ਗਏ, ਇਹਨਾਂ ਨੇ ਦੱਸਿਆ ਕਿ ਅਨੀਤਾ ਨੂੰ ਲੈ ਲਓ ਜੀ, ਆਸ਼ੀਸ਼ ਜੀ ਨੂੰ ਲੈ ਲਓ ਜੀ, ਯਾਦ ਨੂੰ ਲੈ ਲਓ ਜੀ? ਜਦੋਂ ਮੈਂ ਕਹਾਣੀ ਲਿਖੀ ਅਤੇ ਕਹਾਣੀ ਲਿਖਣ ਤੋਂ ਬਾਅਦ ਜੋ ਤਾਜ ਨੂੰ ਅਸੀਂ ਸਾਈਨ ਕੀਤਾ, ਅਤੇ ਉਹਨਾਂ ਨੇ ਆਪਣਾ 100% ਦਿੱਤਾ ਉਹਦੇ 'ਚ ਵੀ ਆਪਾਂ ਇਹਦੇ 'ਚ ਇੱਦਾਂ ਕਰ ਸਕਦੇ ਹਾਂ, ਇਹਦੇ 'ਚ ਇੱਦਾਂ ਕਰ ਸਕਦੇ। ਇੱਕ ਕਰੈਕਟਰ ਅਸੀਂ ਚੇਂਜ ਕੀਤਾ, ਜਿਹੜਾ ਅਨੀਤਾ ਦੇਵਗਨ ਮੈਡਮ ਦਾ, ਉਹ ਪਹਿਲਾਂ ਇੱਕ ਮੇਲ ਕਰੈਕਟਰ ਸੀ, ਬਟ ਸਾਨੂੰ ਇੰਝ ਲੱਗਿਆ ਕਿ MLA ਮੇਲ, ਹਮੇਸ਼ਾ MLA ਮੇਲ ਹੀ ਹੁੰਦਾ, ਕਿਉਂ ਨਾ ਇੱਕ ਫੀਮੇਲ ਲਿਆਂਦੀ ਜਾਵੇ। ਅੱਛਾ। ਉਹ ਔਰ ਉਹ ਮੈਨੂੰ ਲੱਗਦਾ ਕਿ ਜਿਹੜਾ ਪੰਚ ਅਸੀਂ ਮਾਰਿਆ ਉਹ ਕਾਫੀ ਹੱਦ ਤੱਕ ਕੰਮ ਕੀਤਾ ਸਾਡਾ। ਅਨੀਤਾ ਜੀ ਅੱਜ ਆਪਣੇ ਨਾਲ ਹੈ ਨਹੀਂ, ਸੱਚ ਦੱਸਿਓ ਜੀ, ਮੈਂ ਤਾਂ ਉਹਨਾਂ ਦਾ ਫੈਨ ਹਾਂ। ਉਹ ਤੁਹਾਨੂੰ ਕਿਤੇ ਬੰਦਾ ਹੀ ਤਾਂ ਨਹੀਂ ਲੱਗੀ ਜਾਂਦੇ? ਤੁਸੀਂ ਸਮਝ ਲਓ ਕਿ ਬੰਦਿਆਂ ਵਾਂਗੂ ਹੀ ਕੰਮ ਕਰਦੇ ਨੇ। ਹਾਂ, ਕਮਾਲ ਦੇ ਆਰਟਿਸਟ ਨੇ। ਇੱਕ ਧਾਕੜ ਲੇਡੀ ਦਾ ਕਿਰਦਾਰ ਜੋ ਉਹਨਾਂ ਨੇ ਨਿਭਾਇਆ ਨਾ, ਤੁਹਾਨੂੰ ਟ੍ਰੇਲਰ 'ਚ ਹੀ ਝਲਕ ਦੇਖ ਕੇ ਪਤਾ ਲੱਗ ਗਿਆ। ਦੇਖਿਆ, ਬਹੁਤ ਵਧੀਆ ਮੈਨੂੰ ਲੱਗਦਾ ਕਿ ਉਹਨਾਂ ਦਾ ਕੰਮ ਤਾਂ ਵੈਸੇ ਉਹਨਾਂ ਦਾ ਹਮੇਸ਼ਾ ਹੀ ਬੋਲਿਆ ਜੀ, ਉਹਨਾਂ ਨੇ ਇਨਸਾਫ ਕੀਤਾ ਜਦੋਂ ਵੀ ਕੋਈ ਫਿਲਮ ਉਹਨਾਂ ਨੂੰ ਮਿਲੀ ਹੈ। ਦੋਸਤੋ, ਇਸ ਵਕਤ ਪੰਜਾਬ ਸਿੰਘ ਸਾਡੇ ਨਾਲ ਨੇ, ਕੁਲਜਿੰਦਰ ਸਿੱਧੂ ਵੀ ਸਾਡੇ ਨਾਲ ਨੇ, ਹਾਲੇ ਸਾਡੇ ਨਾਲ ਅੱਗੇ ਚੱਲ ਕੇ ਇਸ ਫਿਲਮ ਨਾਲ ਜੁੜੀਆਂ ਕਈ ਹੋਰ ਸ਼ਖਸੀਅਤਾਂ ਵੀ ਪ੍ਰੋਗਰਾਮ ਵਿੱਚ ਜੁੜਦੀਆਂ ਰਹਿਣਗੀਆਂ। ਤੁਸੀਂ ਵੇਖ ਰਹੇ ਹੋ ਪ੍ਰਾਈਮ ਏਸ਼ੀਆ ਟੈਲੀਵਿਜ਼ਨ ਤੋਂ ਪ੍ਰਾਈਮ ਟਾਈਮ, ਵਾਪਸ ਆਉਂਦੇ ਹਾਂ। ਦੋਸਤੋ, ਇੱਕ ਵਾਰੀ ਫਿਰ ਤੁਹਾਡਾ ਸਭਨਾਂ ਦਾ ਹਾਰਦਿਕ ਸਵਾਗਤ ਹੈ। ਅਤੇ ਪੰਜਾਬ ਸਿੰਘ ਦੀ ਟੀਮ ਅੱਜ ਪ੍ਰਾਈਮ ਏਸ਼ੀਆ ਦੇ ਵਿਹੜੇ ਹੈ, ਕੁਲਜਿੰਦਰ ਸਿੱਧੂ ਸਾਹਿਬ ਅਤੇ ਗੁਰਜਿੰਦਰ ਮਾਨ, ਜਿਨ੍ਹਾਂ ਨੇ ਮੁੱਖ ਭੂਮਿਕਾ ਅਦਾ ਕੀਤੀ ਹੈ ਅਤੇ ਜਿਨ੍ਹਾਂ ਦੀ ਲਿਖੀ ਹੋਈ ਫਿਲਮ ਤੁਹਾਡੀ ਰੂਬਰੂ ਹੋਣ ਜਾ ਰਹੀ ਹੈ। ਗੁਰਜਿੰਦਰ, ਇਹ ਫਿਲਮ ਕਦੋਂ ਸਿਨੇਮਾ ਘਰਾਂ ਦਾ ਸ਼ਿੰਗਾਰ ਬਣੀ? ਇਹ ਫਿਲਮ ਸਰ 19 ਜਨਵਰੀ ਨੂੰ ਰਿਲੀਜ਼ ਹੋ ਰਹੀ ਹੈ। ਵਰਲਡ ਵਾਈਡ ਹੋਣੀ ਹੈ ਜਾਂ ਪੰਜਾਬ ਜਾਂ ਕੈਨੇਡਾ? ਵਰਲਡ ਵਾਈਡ ਹੋ ਰਹੀ ਹੈ। ਅੱਛਾ ਜੀ, ਅਤੇ ਕਿੰਨੇ ਕੁ ਧੂਮ ਧੜੱਕੇ ਨਾਲ ਕਰ ਰਹੇ ਹੋ? ਕਈ ਫਿਲਮਾਂ ਬਹੁਤ ਖੂਬਸੂਰਤ ਹੁੰਦੀਆਂ ਨੇ, ਉਹ ਰਿਲੀਜ਼ਿੰਗ 'ਤੇ ਡੁੱਬ ਜਾਂਦੀਆਂ ਨੇ। ਜੀ, ਜ਼ੋਰ 'ਤੇ ਅਸੀਂ ਆਪਣੇ ਵੱਲੋਂ ਪੂਰਾ ਲਾਇਆ ਹੋਇਆ। ਮੇਰੀ ਜਿਹੜੇ ਕੋ ਸਟਾਰ ਨੇ, ਡਾਇਰੈਕਟਰ ਨੇ ਜਾਂ ਪ੍ਰੋਡਿਊਸਰ ਨੇ ਜਾਂ ਡਿਸਟ੍ਰੀਬਿਊਟਰ ਨੇ, ਉਹਨਾਂ ਨੇ ਜ਼ੋਰ ਬਹੁਤ ਲਾਇਆ ਹੋਇਆ, ਔਰ ਉਹਦਾ ਰਿਜ਼ਲਟ ਵੀ ਮਿਲ ਰਿਹਾ। ਜ਼ੋਰ ਦਾ ਮਤਲਬ? ਜ਼ੋਰ ਮਤਲਬ ਪ੍ਰਮੋਸ਼ਨਸ। ਅੱਛਾ, ਪ੍ਰਮੋਸ਼ਨ ਬਾਕੀ ਚੀਜ਼ਾਂ। ਅੱਛਾ, ਆਪਣਾ ਆਪਣਾ ਕੰਮ ਸਾਰਿਆਂ ਨੇ ਆਪਣੇ ਆਪਣੇ ਕੰਮ 'ਤੇ ਸੰਭਾਲਿਆ ਹੋਇਆ, ਜ਼ੋਰ ਲਾਇਆ ਹੋਇਆ। ਕਿੰਨਾ ਕੁ ਸਮਾਂ ਦੇਣਾ ਪੈਂਦਾ ਰਿਲੀਜ਼ਿੰਗ ਤੋਂ ਪਹਿਲਾਂ?
एज ए आर्टिस्ट काफ़ी ज़्यादा समा देता मैं, एज ए आर्टिस्ट भी और टीम के नाल, क्योंकि मेरा खुद का कॉन्सैप्ट है और मैं शुरू तो जुड़िया हुआ ये नाल, इस करके मैं कोई 8 महीनों तो समझ लो फिल्म के अंदर ही हाँ। बहुत सारिया फिल्मा बनाने वाले लोग अक्सर साढ़े को आते हैं, फिल्म मेकर ने जी जो उन्होंने गल करी दी, हमेशा उन्होंने यही कहना होंगे कि पंजाबी की अज तक की सब तो वड्डे बजट वाली फिल्म जी, उस मैनू नहीं पता सच्चाई किन्नी होंगी है क्योंकि मैं उन्होंने जाके वही खाता नहीं चैक करता, पर मैं दस्यो कि इस फिल्म की जो आप देखिए कास्टिंग सारा कुछ किन्ने क बजट की फिल्म हो? बजट कोई रिलीजिंग करके 4 करोड़ का बजट है फिल्म का, और वो बजट मैं कह नहीं रहा लगा है, मतलब जो तुसी फिल्म देखोगे तो पता लगता है, मैं ट्रेलर भी मैंने बड़ा वधिया लगा जी, और तो फिल्म देख के पता लगा, और तो लगेगा क्योंकि म्यूजिकल ड्रामा है, बहुत हैवी म्यूजिक है, अच्छे सिंगर ने, और बहुत सारिया चीज़ों पर असी खर्चा किया, कंप्रोमाइज़ नहीं किया, अच्छा चाहे वो बैकग्राउंड से चीज़ा ने, चाहे वह गड्डिया उस टाइम दू बना पाइं, चाहे वह घर सू जी प्रॉपर्टीज़ उस टाइम की सी 1980 की रखनी पई, चाहे कपड़े जेडे कॉस्ट्यूम ने उन्होंने साढ़ा बहुत खर्चा होया, बैल बॉटम पेंटा उदों के कोट कि शर्टा कि सूट कि गहने कि घड़िया चीज़ा, सो बहुत सारिया चीज़ा एलीमेंट्स इदा के सी जेडे सानू मिले नहीं बनाने पे, अच्छा तो इस करके साडा वो जो खर्चा वो लगा उन्होंने, एंड एक्शन ने बहुत बड़ा साडा खर्चा कराया, एक्शन बहुत तगड़ा होया, एक्शन मतलब एक पक्ष है, वो भी एक पक्ष है, मतलब एक्शन ही नहीं है सारी फिल्म, अच्छा जी वो एक पक्ष है, होर बहुत सारिया चीज़ा ने, रोमांस भी आ, परिवारिक गुलदस्ता, यस गुलदस्ता जी। सो यसो बहुत सारे लोग ने पंजाबी दे विच फिल्मां दे विच एक्शन बहुत घट वरतों च लिया है जी, कई बार उन्होंने पूछी तो कहते भी पहला डिमांड सी स्टोरी की पर थोड़ी असी बदली महंगी पैंदी सी, सच्ची काफ़ी महंगा कम है एक्शन फिल्म? मैं कहना भी सानू महंगा नहीं लग्या, साडा सुपना ही असी अच्छा, पूरा किया असी, मैं कहना कि जो जो सुपना पूरा करीदा फिर उत्थे पैसे नहीं देखे जाते, ठीक है असी जनून नाल फिल्म बनाई है और लोगों लिए फिल्म बनाई है, असी ये नहीं देखा कि पैसा घट खर्चा तो साडा बच जूगा, सो असी चेंज करने की कोशिश की है, एक कदम नवा पुटिया पंजाबी इंडस्ट्री च, जे उहदा स्वागत हो गया उस नवे कदम का तो बहुत सारे नवे राह खुल सकते हैं। मान साहब बहुत सारे लोगों का ख्याल है, मैं नहीं कहता जी कि तजर्बे इंसान नूं उदों करने चाहिए ने जदों वो पक्के पैरी हो जाए जी, हुण पहली चोरी तो पहला ही फाहा, पहले ही तजर्बा कर लिया जी, किन्ने कासवंद हो? सर मैं ये गल मानता कि मेरा कम करना है, मेरा कम करना पैशन है, पैशन है मैं करना है, और मैनू लग्या कि जिहड़ी चीज़ बहुत देर की बनती आ रही जे मैं भी उही करूँगा तो मक्खी तो मक्खी नहीं मारनी, मक्खी तो मक्खी नहीं मारनी बैनीपाल साहब, एंड जिहड़े बंदे भी ये सोचते हैं तुसीं क्या मैं इदा नहीं सोचता बच गए हो तुसीं जी, क्योंकि जे इदा हुंदा फिर कोई नवा कम होना ही नहीं सी, हुण साडा हक उस वेले उदा दी फिल्म कौन सोच सकदा, नहीं सोच सकदा, उस नवा कदम पुटिया सी, लोगों ने उहदा इस्तकबाल कीता, उहदा इन्ना स्वागत कीता, इन्ना वड्डा रिस्पोंस मिलिया उस फिल्म नूं देख के, 15 होर फिल्मां बणियां उस कंसैप्ट ते, वक्खरी गल है जदों मक्खी ते मक्खी मारनी शुरू कर दें लोग नहीं चलदियां, उहनां च बहुतियां नहीं कामयाब होईयां, इसे तरह ही यह जिहड़ी फिल्म है पंजाब सिंह, यह भी एक नवा कदम है पंजाबी सिनेमा, ट्रेलर तो ही लोगों ने इंडस्ट्री नूं पता लग गया कि यह कोई नवी चीज़ करन जा रहे हैं, हुण जे इहदा स्वागत होया जिवें गुरजिंदर ने कहा तो फिर यह भी एक परत जिहड़ी पैजूगी, ਸਾਡਾ ਹੱਕ ਨੇ ਪਾਈ ਸੀ, ਅੰਗਰੇਜ਼ ਨੇ ਪਾਈ ਸੀ, ਇਹ ਫਿਲਮ ਹੀ ਉਸੇ ਕੈਟਾਗਰੀ 'ਚ ਆ ਸਕਦੀ ਹੈ। ਪਰ ਬਿਲਕੁਲ ਇਹ ਗੱਲ ਤੁਸੀਂ ਵਧਾਈ ਦੇ ਪਾਤਰੋਂ, ਆਮ ਤੌਰ 'ਤੇ ਸਾਡੇ ਫਿਲਮ ਮੇਕਰ ਜਿੰਨੇ ਵੀ ਨੇ ਉਹ ਜੇ ਇੱਕ ਕੈਰੀ ਓਨ ਜੱਟਾ ਬਣ ਗਈ 5-7 ਉਹੀ ਬਣਾ ਕੇ ਮਾਰਦੇ ਆ, ਇੱਕ ਅੰਗਰੇਜ਼ ਬਣ ਗਈ ਲਾ ਬੰਬੂ ਕਾਰਡ ਲਾ ਲਿਆ ਪਿੱਛੇ, ਲਗਭਗ ਉਸੇ ਤਰ੍ਹਾਂ ਦੇ ਕੋਨਸੈਪਟ ਸਾਹਮਣੇ ਆਉਂਦੇ ਆ। ਹੁਣ ਤੁਸੀਂ ਕਿਹਾ ਕਿ ਪਿੰਡ ਨੂੰ ਬਿਲੋਂਗ ਕਰਦੇ ਹੋ ਜੀ, ਅਤੇ ਕੰਮ ਸ਼ਹਿਰੀ ਕੀਤਾ ਜੀ, ਕਿੰਨਾ ਕੁ ਤਜਰਬਾ ਸ਼ਹਿਰੀ ਬੁਣੇ ਦਾ? ਸਰ ਮੈਂ ਇੱਕ ਗੱਲ ਕਹੂੰਗਾ ਕਿ ਮੇਰਾ ਇਕੱਲੇ ਦਾ ਤਜਰਬਾ ਨਹੀਂ ਹੈ, ਲਿਖੀ ਤੁਸੀਂ ਜੀ ਲਿਖੀ ਜ਼ਰੂਰ ਹੈ ਮੈਂ, ਪਰ ਜਦੋਂ ਇਹ ਕਹਿੰਦੇ ਮੈਂ ਤਾਂ ਬੁੱਤ ਬਣਾਇਆ ਸਰ, ਰੂਹ ਫੂਕਣ ਵਾਲੇ ਮੇਰੇ ਨਾਲ ਦੇ ਨੇ ਸਾਰੇ ਬੰਦੇ, ਮੇਰੀ ਸਾਰੀ ਟੀਮ, ਸੋ ਮੇਰੇ ਬੁੱਤ 'ਤੇ ਜਿਹੜੀਆਂ ਚੀਜ਼ਾਂ ਨਹੀਂ ਹੀ ਹੈਗੀਆਂ ਉਹ ਵਾਰੀ ਵਾਰੀ ਸਾਰਿਆਂ ਨੇ ਪਾਈਆਂ, ਬਹੁਤ ਵਧੀਆ ਠੀਕ ਹੈ ਸਰ, ਉਹ ਚਾਹੇ ਕੁਲਜਿੰਦਰ ਭਾਅ ਜੀ ਉਹਨਾਂ ਨੇ ਆਪਣਾ ਹਿੱਸਾ ਪਾਇਆ, ਉਹ ਮੈਡਮ ਨੇ, ਅਨੀਤਾ ਦੇਵਨ ਉਹਨਾਂ ਨੇ ਆਪਣਾ, ਮੇਰੇ ਡਾਇਰੈਕਟਰ ਨੇ ਆਪਣਾ, ਮੇਰੇ ਪ੍ਰੋਡਿਊਸਰ ਨੇ, ਸੋ ਅੱਜ ਭਾਵੇਂ ਤੁਸੀਂ ਇਹ ਕਹੋ ਫਿਲਮ ਗੁਰਜਿੰਦਮਾਨ ਦੀ ਹੈ, ਪਰ ਗੁਰਜਿੰਦਮਾਨ ਨੂੰ ਬਣਾਉਣ ਵਾਲੇ ਸਾਰੇ ਨੇ, ਉਸ ਪੁਤਲੇ ਨੂੰ ਖੜਾ ਕਰਨ ਵਾਲੇ ਸਾਰੇ ਨੇ। ਬਾਈ ਜੀ ਤੁਸੀਂ ਪਹਿਲਾਂ ਵੀ ਫਿਲਮਾਂ ਬਣਾਈਆਂ ਨੇ, ਆਪ ਮਰਜ਼ੀਆਂ ਕਰਕੇ ਵੀ ਵੇਖ ਲਈਆਂ ਜੀ, ਹੁਣ ਤੁਸੀਂ ਫਿਲਮ ਇਹਨਾਂ ਨਾਲ ਕੀਤੀ ਹੈ, ਇਹਨਾਂ ਦੀ ਲਿਖੀ ਹੋਈ ਹੈ, ਅਤੇ ਡਾਇਰੈਕਟਰ ਇਸ ਦਾ ਕੋਈ ਹੋਰ ਹੈ, ਫਿਲਮ ਪ੍ਰੋਡਿਊਸਰ ਕੋਈ ਹੋਰ, ਪ੍ਰੋਡਿਊਸ ਹੋਰ ਕਰ ਰਿਹਾ, ਪ੍ਰੋਡਿਊਸਰ ਕੋਈ ਹੋਰ ਹੈ, ਪਹਿਲੀਆਂ ਫਿਲਮਾਂ ਨਾਲੋਂ ਇਹ ਤਜਰਬਾ ਕਿਵੇਂ ਦਾ ਸੀ? ਬਿਲਕੁਲ ਬੈਨੀਪਾਲ ਸਾਹਿਬ ਮੇਰੇ ਲਈ ਨਵਾਂ ਸੀ, ਅਤੇ ਪਰ ਇਹ ਵਧੀਆ ਤਜਰਬਾ ਰਿਹਾ, ਬੜਾ ਚੰਗਾ ਤਜਰਬਾ ਰਿਹਾ, ਐਂਡ ਇਹ ਬੜੀ ਓਪਨ ਮਾਈਂਡਡ ਟੀਮ ਸੀ, ਗੁਰਜਿੰਦ ਮਾਨ ਬਤੌਰ ਰਾਈਟਰ ਅਤੇ ਤਾਜ ਬਤੌਰ ਡਾਇਰੈਕਟਰ, ਕੋਈ ਵੀ ਜਿਹੜਾ ਵੀ ਅਸੀਂ ਸੀਕੁਐਂਸ ਸ਼ੂਟ ਕਰਨਾ ਹੁੰਦਾ ਸੀ ਉੱਥੇ
ਇਹ ਨਹੀਂ ਕਿ ਜੋ ਡਾਇਰੈਕਟਰ ਨੇ ਸੋਚ ਲਿਆ ਬਸ ਇਹੀ ਆ ਇੱਟ ਤੇ ਪੱਥਰ ਤੇ ਲੀਕ ਜਿੱਦੂ ਕਹਿ ਦਿੰਦੇ ਉੱਦਾਂ ਨਹੀਂ ਕਿਸੇ ਬੰਦੇ ਨੇ ਸਪੋਟ ਬੋਆਏ ਨੇ ਵੀ ਜੇ ਸਲਾਹ ਦਿੱਤੀ ਵੀ ਸਰ ਅਗਰ ਯਹਾਂ ਸੇ ਯੇ ਕਰ ਲੇਂਗੇ ਤੋ ਜ਼ਿਆਦਾ ਅੱਛਾ ਤੋ ਉਹ ਓਪਨ ਰਹਿੰਦੇ ਸੀ ਗੁਰਜਿੰਦ ਵੀ ਓਪਨ ਰਹਿੰਦਾ ਸੀ ਮੈਂ ਸੀਨ ਹਰ ਰਾਤ ਗੁਰਜਿੰਦ ਦੇ ਨਾਲ ਡਿਸਕਸ ਕਰ ਲੈਣਾ ਕਿ ਗੁਰਜਿੰਦ ਆਹ ਵਾ ਮੇਰੀ ਇਹਦੇ 'ਚ ਇੱਕ ਸਲਾਹ ਹੈ ਅੱਛਾ ਇਫ ਯੂ ਆਰ ਓਪਨ ਟੂ ਇਟ ਇਹ ਆਲਵੇਜ਼ ਹਾਂ ਭਾਅ ਜੀ ਮੈਂ ਤੁਹਾਡੇ ਰੂਮ 'ਚ ਹੀ ਆ ਜਾਣਾ ਮੈਂ ਫੋਨ 'ਤੇ ਕਹਿਣਾ ਇੰਟਰਕੌਮ 'ਤੇ ਸਟਰੇਟ ਵੇ ਮੇਰੇ ਕੋਲ ਆ ਜਾਣਾ ਹਾਂਜੀ ਹਾਂਜੀ ਭਾਅ ਜੀ ਦੱਸੋ ਆਪਣਾ ਰੋਟੀ ਖਾ ਰਿਹਾ ਜੋ ਵੀ ਆ ਛੱਡ ਕੇ ਇੰਨੀ ਵੱਡੀ ਓਪਨਨੈਸ ਆਪ ਚੰਗੀ ਚੀਜ਼ ਬਣਾਉਣੀ ਚਾਹੁੰਦੇ ਸੀ ਯੈਸ ਉਹ ਉਹਦਾ ਬੈਨੀਫਿਟ ਹੋਇਆ ਉਹ ਪੈਸ਼ਨ ਦਾ ਬੈਨੀਫਿਟ ਹੋਇਆ ਕਿ ਉਹ ਜਿਹੜੀ ਮੰਨਣ ਵਾਲੀ ਗੱਲ ਹੈ ਨਾ ਅਸੀਂ ਮੰਨੀ ਜਿਹੜੀ ਇੱਕ ਦੂਜੇ ਦੀ ਉਹ ਫਿਲਮ ਪੰਜਾਬ ਸਿੰਘ ਉਹਨੇ ਬਣਾਈ ਹੈ ਹੁਣ ਇਹਦੇ ਡਾਇਲੋਗ ਵੀ ਤੁਸੀਂ ਲਿਖੇ ਨੇ ਹਾਂਜੀ ਡਾਇਲੋਗ ਸਕਰੀਨ ਤੇ ਸਾਰੇ ਗਾਣੇ ਅੱਛਾ ਇੱਕ ਮੈਂ ਪੋਸਟਰ ਵੇਖ ਰਿਹਾ ਸੀ ਅੱਜ ਹੀ ਰਸਤੇ 'ਚ ਆਉਂਦਾ ਬਿੱਲ ਬੋਰਡ ਲੱਗਿਆ ਹੋਇਆ ਜੀ ਅਨਪੜ੍ਹ ਹੈ ਜੀ ਅਗਲੀ ਗੱਲ ਮੈਂ ਟੀਵੀ 'ਤੇ ਨਹੀਂ ਦੱਸਣਾ ਜੀ ਕਿੰਨਾ ਕੁ ਤੁਹਾਨੂੰ ਲੱਗਦਾ ਵੀ ਉਹ ਬਿੱਲ ਬੋਰਡ 'ਤੇ ਵੀ ਲਿਖਣਾ ਜ਼ਰੂਰੀ ਸੀ ਸਰ ਮੈਂ ਤੁਹਾਨੂੰ ਤੁਸੀਂ ਸੁਣ ਕੇ ਅਚੰਭਾ ਹੋਊਗਾ ਤੁਹਾਨੂੰ ਕਿ ਉਹ ਪੋਸਟਰ ਅਸੀਂ ਨਹੀਂ ਬਣਾਇਆ ਮੈਨੂੰ ਤਾਂ ਦੇਖ ਕੇ ਵੀ ਅਚੰਭਾ ਹੋਇਆ ਉਹ ਪੋਸਟਰ ਬਿਲਕੁਲ ਅਸੀਂ ਨਹੀਂ ਬਣਾਇਆ ਉਹ ਪੋਸਟਰ ਜਿਹੜਾ ਸਾਡਾ ਬਣਿਆ ਹੈ ਉਹ ਤੋਂ ਕਿਸੇ ਨੇ ਕਾਪੀ ਲੈ ਕੇ ਉਹਦੇ ਥੱਲੇ ਜਗ੍ਹਾ ਬਣਾ ਕੇ ਫੋਟੋਆਂ ਲਾ ਕੇ ਉਹ ਪਿਆਰ ਕਰਦਾ ਹੈ ਸਾਨੂੰ ਚਾਹੇ ਉਹਨੂੰ ਉਸ ਆਰਟਿਸਟ ਨਾਲ ਪਿਆਰ ਹੈ ਚਾਹੇ ਉਹ ਕੌਣ ਹੈ ਬੰਦਾ ਉਹਨੇ ਬੋਰਡ ਲਾਇਆ ਹੋਇਆ ਅਸੀਂ ਕੋਈ ਨੋਟਸ ਨਹੀਂ ਤੁਹਾਡਾ ਜੀ ਬਿਲਕੁਲ ਨਹੀਂ ਕਿਉਂਕਿ ਮੇਰੇ ਕੋਲ ਆਇਆ ਉਹ ਪੋਸਟਰ ਯੈਸ ਬਿਲਕੁਲ ਡੈਫੀਨੇਟਲੀ ਮੇਰੇ ਕੋਲ ਪੋਸਟਰ ਆਇਆ ਹੈ ਪਰ ਉਹ ਪੋਸਟਰ ਸਾਡਾ ਨਹੀਂ ਹੈ ਸਾਡੇ ਵੱਲੋਂ ਨਹੀਂ ਹੈ ਉਹ ਸਾਡਾ ਜਿਹੜਾ ਪੋਸਟਰ ਹੈ ਉਹ ਦੋ ਹੀ ਪੋਸਟਰ ਨੇ ਔਰ ਉਹ ਸਾਰੀ ਜਗ੍ਹਾ ਲੱਗੇ ਹੋਏ ਨੇ ਮੇਰਾ ਔਰ ਸਾਰਥੀ ਦਾ ਪੋਸਟਰ ਹੈ ਉਹ ਪੋਸਟਰ ਨੂੰ ਥੋੜ੍ਹਾ ਵਧਾ ਕੇ ਉਹਦੇ ਥੱਲੇ ਹੋਰ ਆਰਟਿਸਟਾਂ ਦੀਆਂ ਫੋਟੋਆਂ ਲਾ ਕੇ ਉਹਨੂੰ ਬਣਾਇਆ ਗਿਆ ਹੁਣ ਇਹ ਫਿਲਮ ਦੀ ਹਾਈਪ ਹੈ ਇਹ ਕੀ ਹੈ ਇਹ ਕਿੱਦਾਂ ਜਾਂ ਉਹ ਬੰਦਾ ਨੇ ਕਿਉਂ ਕੀਤਾ ਕਿਉਂਕਿ ਬਹੁਤ ਸਾਰੇ ਬੰਦਿਆਂ ਦੇ ਫੋਨ ਮੈਨੂੰ ਆਏ ਜਿਨ੍ਹਾਂ ਨੇ ਕਿਹਾ ਸਰ ਪੋਸਟਰ ਦੀ ਕਾਪੀ ਭੇਜੋ ਅਸੀਂ ਆਪ ਛਪਾ ਕੇ ਲਾਉਣਾ ਚਾਹੁੰਦੇ ਹਾਂ ਅਤੇ ਕਈਆਂ ਨੂੰ ਮੈਂ ਭੇਜੀ ਵੀ ਉਹਨਾਂ ਨੇ ਉਸੇ ਤਰ੍ਹਾਂ ਲਾਏ ਜਿੱਦਾਂ ਸਿਰਸੇ ਲਾਏ ਲੋਕਾਂ ਨੇ ਜਾਂ ਹੋਰ ਕਈ ਜਗ੍ਹਾ 'ਤੇ ਲਾਏ ਆਪਣੇ ਪੈਸੇ ਖਰਚ ਕੇ ਉਹ ਲੋਕ ਮੇਰੇ ਨੂਨ ਨਹੀਂ ਸੀ ਪਰ ਹੁਣ ਤੁਹਾਨੂੰ ਲੱਗਦਾ ਕਿ ਤੁਹਾਨੂੰ ਇਹ ਫਾਇਦਾ ਦੇਊ ਸਰ ਮੈਂ ਇੱਕੋ ਗੱਲ ਤੁਹਾਨੂੰ ਕਹਿਣਾ ਚਾਹਾਂਗਾ ਕਿ ਜਿਹੜੀਆਂ ਅਸੀਂ ਚੀਜ਼ਾਂ ਫਸਟ ਡੇ ਇੱਕ ਟ੍ਰੇਲਰ ਛੱਡਿਆ ਔਰ ਗੁਰਦਾਸ ਮਾਨ ਸਾਹਿਬ ਦਾ ਗਾਣਾ ਛੱਡਿਆ ਉਹ ਸਾਡਾ ਪਹਿਲਾ ਕਦਮ ਸੀ ਉਸੇ ਕਦਮ ਨੇ ਹੀ ਸਾਨੂੰ ਅੱਗੇ ਵਧਾਉਣਾ ਹੈ ਹੁਣ ਉਹ ਕੀ ਕਰਦੇ ਨੇ ਲੋਕ ਜਾਂ ਅਸੀਂ ਨਵਾਂ ਕੀ ਕਰਦੇ ਇਹਨਾਂ ਚਾਰ ਦਿਨਾਂ 'ਚ ਮੈਂ ਉਹ ਬੈਨੀਫਿਸ਼ਲ ਹੈ ਜਾਂ ਨਹੀਂ ਉਹਦੇ 'ਚ ਨਹੀਂ ਮੈਂ ਜਾਂਦਾ ਮੈਂ ਚਾਹੁੰਦਾ ਜਿਹੜਾ ਸਾਡਾ ਪਹਿਲਾ ਕਦਮ ਹੈ ਕਹਿੰਦੇ ਫਸਟ ਇੰਪਰੈਸ਼ਨ ਲਾਸਟ ਇੰਪਰੈਸ਼ਨ ਸੋ ਸਾਡੇ ਟ੍ਰੇਲਰ ਨੇ ਹੀ ਸਭ ਕੁਝ ਦੱਸਣਾ ਹੈ ਉਹਨੇ ਹੀ ਦੱਸਿਆ ਹੁਣ ਉਹ ਪੋਸਟਰ ਨੂੰ ਵਧਾਉਂਦੇ ਨੇ ਘਟਾਉਂਦੇ ਨੇ ਕਿਸੇ ਦੀ ਫੋਟੋ ਲਾਉਂਦੇ ਜਾਂ ਨਹੀਂ ਲਾਉਂਦੇ ਇਹਦੇ ਤੁਹਾਡਾ ਕੋਈ ਚੈੱਕ ਬੈਲੈਂਸ ਹੈ ਨਹੀਂ ਤੁਹਾਡਾ ਮੈਂ ਇਹ ਪੁੱਛਣਾ ਚਾਹੁੰਦਾ ਨਹੀਂ ਇਹਦੇ 'ਚ ਬੈਨੀਪਾਲ ਸਾਹਿਬ ਕੀ ਹੁੰਦਾ ਪੋਸਟਰ ਜਿਹੜੇ ਜੇ ਕਿਸੇ ਦੇ ਫੈਨ ਨੇ ਮੰਨ ਲਓ ਮੇਰੇ ਫੈਨ ਨੇ ਉਹਨਾਂ ਨੂੰ ਚਾਹੀਦਾ ਇਕੱਲਾ ਕੁਲਜਿੰਦਰ ਸਿੱਧੂ ਦਾ ਪੋਸਟਰ ਉਹ ਮੇਰਾ ਵੀ ਪੋਸਟਰ ਲਾ ਲਈ ਸਰਕਾਰੀ ਆ ਤੇ ਕੋਈ ਡਾਇਲੋਗ ਪਾ ਕੇ ਲਾ ਸਕਦੇ ਤੁਹਾਡੀ ਵੀ ਫੋਟੋ ਹੈ ਤੁਹਾਡੀ ਵੀ ਫੋਟੋ ਹੈ ਜੀ ਸਾਰਥੀ ਕੇ ਦੀ ਵੀ ਹੈ ਹਾਂ ਜੀ ਮਤਲਬ ਕੋਈ ਵੀ ਬੰਦਾ ਫ੍ਰੀ ਹੈ ਜਿਹੜਾ ਮੈਂ ਕਾਰ ਤੇ ਤੇਜ਼ ਲੰਘਿਆ ਜੀ ਉਹ ਤੁਹਾਡੀ ਫੋਟੋ ਲਈ ਫੋਟੋ ਖਿੱਚਣੀ ਸੀ ਹਾਂਜੀ ਜਿਹੜੇ ਮੇਰਾ ਤੇ ਸਾਰਥੀ ਦਾ ਪੋਸਟਰ ਹੈ ਉਹਦੇ ਤੇ ਇੱਕ ਤੁਹਾਡੀ ਫੋਟੋ ਲਾਈ ਹੋਈ ਹੈ ਮੈਡਮ ਦੀ ਫੋਟੋ ਸਾਡੀ ਫਿਲਮ ਦੇ ਕਾਸਟਿਊਮ ਦੀ ਨਹੀਂ ਹੈ ਅੱਛਾ ਹਾਂਜੀ ਜੋ ਸਾਡੀ ਫਿਲਮ ਦਾ ਕਾਸਟਿਊਮ ਹੈ ਉਹਨਾਂ ਦੀ ਉਹ ਫੋਟੋ ਨਹੀਂ ਹੈ ਯਾਦ ਗਰੇਵਾਲ ਦੀ ਜਿਹੜੀ ਫੋਟੋ ਲਾਈ ਹੋਈ ਹੈ ਉਹ ਵੀ ਸਾਡੀ ਫਿਲਮ ਦਾ ਕਾਸਟਿਊਮ ਨਹੀਂ ਹੈ ਅੱਛਾ ਜੀ ਉਹ ਨੈਟ ਤੋਂ ਕਿਸੇ ਨੇ ਚੱਕ ਕੇ ਬਣਾਤਾ ਹੋਊਗਾ ਸੋ ਇਦਾਂ ਦੇ ਕੰਮ ਹੋ ਜਾਂਦੇ ਸੋ ਕਈ ਵਾਰੀ ਪਰ ਕਿਉਂ ਹੋਇਆ ਲੈਂਗੁਏਜ ਦੀ ਗੱਲ ਕਰ ਰਹੇ ਹੋ ਉਹ ਮੈਂ ਜ਼ਰੂਰ ਕਲੀਅਰ ਕਰ ਦੂੰਗਾ ਕੈਨੇਡਾ 'ਚ ਜਿਹੜੇ ਵੀ ਦਰਸ਼ਕ ਐਸੋ ਪ੍ਰਾਈਮ ਏਸ਼ੀਆ ਤੇ ਆ ਦੇਖ ਰਹੇ ਨੇ ਜਿਨ੍ਹਾਂ ਨੇ ਟ੍ਰੇਲਰ ਵੀ ਦੇਖ ਲਿਆ ਪੰਜਾਬ ਸਿੰਘ ਦਾ ਉਹ ਵੀ ਤੇ ਜਿਨ੍ਹਾਂ ਨੇ ਨਹੀਂ ਦੇਖਿਆ ਉਹਨਾਂ ਦੇ ਲਈ ਵੀ ਉਹ ਪਹਿਲਾਂ ਤਾਂ ਟ੍ਰੇਲਰ ਦੇਖਣ ਤੇ ਇੱਕ ਦੋ ਸ਼ਬਦਾਂ ਦੇ ਉੱਤੇ ਇਤਰਾਜ਼ ਵੀ ਆਇਆ ਸੀਗਾ ਬੈਨੀਪਾਲ ਸਾਹਿਬ ਟੂ ਬੀ ਵੈਰੀ ਓਨੈਸਟ ਤੁਹਾਡੇ ਨਾਲ ਇਮਾਨਦਾਰੀ ਨਾਲ ਗੱਲ ਕਰਾਂਗੇ ਤੇ ਉਸ ਤੋਂ ਬਾਅਦ ਅਸੀਂ ਸਾਡੀ ਟੀਮ ਨੇ ਡਿਸਕਸ ਕੀਤਾ ਫਿਰ ਅਸੀਂ ਫਿਲਮ ਦੇ ਜਿਹੜੀ ਸੈਂਸਰ ਕਰਵਾਈ ਆ ਉਹਦੇ 'ਚ ਅਸੀਂ ਉਹ ਦੋ ਤਿੰਨ ਲਫ਼ਜ਼ ਜਿਹੜੇ ਲੋਕਾਂ ਨੇ ਪਸੰਦ ਨਹੀਂ ਕੀਤੇ ਕਿ ਫੈਮਿਲੀ ਦੇ ਵਿੱਚ ਅਸੀਂ ਚਾਹੁੰਦੇ ਕਿ ਨਾ ਵਰਤੇ ਜਾਣ ਅਸੀਂ ਉੱਥੇ ਫਿਰ ਮਿਊਟ ਕਰਕੇ ਉਹ ਫਿਲਮ ਨੂੰ UA ਸਰਟੀਫਾਈ ਕਰਾਇਆ ਕੈਨੇਡਾ ਵਿੱਚ ਵੀ 14 ਸਾਲ ਤੋਂ ਵੱਧ ਦੀ ਉਮਰ ਵਾਲੇ ਜਿਹੜੇ ਨੇ ਉਹ ਫਿਲਮ ਦੇਖ ਸਕਦੇ ਨੇ ਸੇਖੋਂ ਸਾਹਿਬ ਨੇ ਸੰਦੀਪ ਸੇਖੋਂ ਜਿਹੜੇ ਉੱਥੇ ਡਿਸਟ੍ਰੀਬਿਊਟ ਕਰ ਰਹੇ ਆ ਸੋ ਪੂਰੀ ਕਲੀਨ ਫੈਮਿਲੀ ਵਾਲੀ ਫਿਲਮ ਹੈ ਸਿੱਧੂ ਸਾਹਿਬ ਕਿਉਂਕਿ ਹੁਣ ਮੈਂ ਤੁਹਾਡੇ ਤੋਂ ਬਾਅਦ ਅਗਲੀ ਬ੍ਰੇਕ ਦਾ ਸਮਾਂ ਨੇੜੇ ਹੋ ਗਿਆ ਇਸ ਫਿਲਮ ਨੂੰ ਜਿਸ ਨੇ ਡਾਇਰੈਕਟ ਕੀਤਾ ਉਹਨਾਂ ਨੂੰ ਤੁਹਾਡੀ ਚੇਅਰ ਤੇ ਮੈਂ ਸੱਦਾ ਦੇਣਾ ਤੁਹਾਨੂੰ ਪਤਾ ਹੈ ਕਿ ਤੁਹਾਨੂੰ ਚਾਹੁਣ ਵਾਲੇ ਤੁਹਾਡੇ ਕੰਮ ਨੂੰ ਪਸੰਦ ਕਰਨ ਵਾਲੇ ਪੂਰੀ ਦੁਨੀਆਂ ਦੇ ਵਿੱਚ ਮੁਹੱਬਤੀ ਲੋਕ ਰਹਿੰਦੇ ਆ ਜਿਹਨਾਂ ਨਾਲ ਤੁਹਾਡੇ ਦਿਲ ਦੀਆਂ ਤਾਰਾਂ ਜੁੜੀਆਂ ਨੇ ਸ਼ਾਇਦ ਤੁਸੀਂ ਅੱਖ ਵਿੱਚ ਅੱਖ ਪਾ ਕੇ ਉਹਨਾਂ ਦੇ ਸਿੱਧੇ ਕਦੀ ਨਹੀਂ ਵੇਖਿਆ ਪਰ ਉਹ ਤੁਹਾਨੂੰ ਪਰਦੇ ਦੇ ਉੱਤੇ ਮਾਣਦੇ ਨੇ ਤੁਹਾਨੂੰ ਮੁਹੱਬਤ ਕਰਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਉਹ ਸਿਨੇਮਾ ਘਰਾਂ 'ਚ ਜਾਣ ਕਿਉਂ ਜਾਣ ਹਾਂ ਇਹ ਫਿਲਮ ਜਿਹੜੇ ਵੀ ਤੁਸੀਂ ਇਸ ਵੇਲੇ ਦੇਖ ਰਹੇ ਹੋ ਪ੍ਰਾਈਮ ਏਸ਼ੀਆ ਤੁਸੀਂ ਸਿਨੇਮਾ ਘਰਾਂ 'ਚ ਇਹ ਫਿਲਮ ਇਸ ਮਕਸਦ ਨਾਲ ਦੇਖਣ ਜਾਣੀ ਹੈ ਕਿ ਫਿਲਮ ਐਂਟਰਟੇਨਮੈਂਟ ਦੇ ਨਾਲ ਭਰਪੂਰ ਹੈ ਮਸਾਲੇ ਦੇ ਨਾਲ ਭਰਪੂਰ ਹੈ
ਪੂਰਾ ਇੱਕ ਅੰਮ੍ਰਿਤਸਰ ਦਾ ਏਰਾ ਜਿਵੇਂ ਗੁਰਜਿੰਦਰ ਨੇ ਦੱਸਿਆ ਉਹ ਟਾਈਮ ਉਹ ਸਮਾਂ ਅਸੀਂ ਉਹਨੂੰ ਮੁੜ ਸੁਰਜੀਤ ਕੀਤਾ ਐਂਡ ਫੁੱਲ ਆਫ ਐਕਸ਼ਨ ਹੈ, ਕਾਮੇਡੀ ਹੈ, ਡਰਾਮਾ ਹੈ, ਥ੍ਰਿਲਰ ਹੈ, ਪੂਰਾ ਜਿਵੇਂ ਤੁਸੀਂ ਆਪ ਕਿਹਾ ਨਾ ਗੁਲਦਸਤਾ ਹੈ। ਸੋ ਇਸ ਕਰਕੇ ਇਹ ਫਿਲਮ ਨੂੰ ਮੇਰੇ ਖਿਆਲ ਨਾਲ ਦੇਖਣਾ ਬਣਦਾ, ਫੁੱਲ ਆਫ ਐਂਟਰਟੇਨਮੈਂਟ ਐਂਡ ਫੈਮਿਲੀ ਫਿਲਮ ਹੈ। ਸਾਡੀਆਂ ਸ਼ੁਭ ਇਸ਼ਾਵਾਂ ਪ੍ਰਾਈਮ ਏਸ਼ੀਆ ਦੀਆਂ ਤੁਹਾਡੇ ਨਾਲ ਨੇ ਜੀ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਵੀ ਤੁਹਾਡੀਆਂ ਫਿਲਮਾਂ ਵੇਖਣੀਆਂ ਚਾਹੁੰਦੇ ਹਾਂ, ਮੈਨੂੰ ਪਤਾ ਹੈ ਕਿ ਲਗਾਤਾਰਤਾ ਦੇ ਨਾਲ ਤੁਹਾਡਾ ਕੰਮ ਆਉਣਾ ਅਤੇ ਵਧੀਆ ਆਏਗਾ, ਇਸ ਗੱਲ ਦੀ ਵੀ ਸਾਨੂੰ ਉਮੀਦ ਹੈ। ਸੋ ਸਾਡੀਆਂ ਸ਼ੁਭ ਇਸ਼ਾਵਾਂ ਦੇ ਨਾਲ ਹੀ ਅਸੀਂ ਤੁਹਾਡੇ ਤੋਂ ਵਿਦਾ ਲੈਂਦੇ ਹਾਂ ਜੀ। ਥੈਂਕ ਯੂ ਵੈਰੀ ਮਚ ਬੈਨੀਪਾਲ ਸਾਹਿਬ, ਥੈਂਕ ਯੂ ਸਾਰਿਆਂ ਦਾ। ਦੋਸਤੋ, ਇਹ ਸਨ ਕੁਲਜਿੰਦਰ ਸਿੱਧੂ ਅਤੇ ਇਹਨਾਂ ਦੇ ਨਾਲ ਫਿਲਮ ਦੇ ਹੀਰੋ ਅਤੇ ਇਸ ਦੇ ਲੇਖਕ ਸਾਡੇ ਨਾਲ ਇਸ ਵਕਤ ਪ੍ਰਾਈਮ ਏਸ਼ੀਆ ਟੀਵੀ ਅਤੇ ਪ੍ਰਾਈਮ ਟਾਈਮ ਵਿਦ ਬੈਨੀਪਾਲ ਵਿੱਚ ਗੱਲ ਕਰ ਰਹੇ ਨੇ। ਤੁਹਾਡਾ ਕੋਈ ਵੀ ਸੁਝਾਅ ਹੋਵੇ ਸਾਡੇ ਤੱਕ ਜ਼ਰੂਰ ਪੁੱਜਦਾ ਕਰਿਆ ਕਰੋ, ਅਸੀਂ ਹਮੇਸ਼ਾ ਤੁਹਾਡੇ ਸੁਝਾਵਾਂ ਦੇ ਉੱਤੇ ਗੌਰ ਕਰਦੇ ਹਾਂ। ਅੱਜ ਵੀ ਇਸੇ ਕਰਕੇ ਤੁਹਾਨੂੰ ਹੋਕਾ ਦੇ ਰਿਹਾ ਕਿ ਸਾਨੂੰ ਈਮੇਲ ਦੇ ਜ਼ਰੀਏ ਜਾਂ ਸਾਡੇ ਫੋਨ ਨੰਬਰ ਦੇ ਜ਼ਰੀਏ ਸਾਡੇ ਤੱਕ ਆਪਣੀ ਗੱਲਬਾਤ ਪੁੱਜਦੀ ਕੀਤੀ ਜਾ ਸਕਦੀ ਹੈ। ਸਮਾਂ ਫਿਰ ਤੋਂ ਬ੍ਰੇਕ ਦਾ ਅਤੇ ਬ੍ਰੇਕ ਦੇ ਅਗਲੇ ਪਾਰ ਇਸ ਫਿਲਮ ਨੂੰ ਡਾਇਰੈਕਟ ਕਰਨ ਵਾਲੇ ਸੱਜਣ ਵੀ ਸਾਡੇ ਨਾਲ ਜੁੜ ਚੁੱਕੇ ਹੋਣਗੇ ਅਤੇ ਸਿੱਧੂ ਸਾਹਿਬ ਤੋਂ ਅਸੀਂ ਇੱਥੇ ਹੀ ਆਗਿਆ ਲਵਾਂਗੇ ਪਰ ਵਾਪਸ ਆਉਂਦੇ ਹਾਂ। ਦੋਸਤੋ, ਪ੍ਰਾਈਮ ਟਾਈਮ ਵਿੱਚ ਇੱਕ ਵਾਰੀ ਫਿਰ ਜੀਆਂ ਨੂੰ ਆਖ ਰਿਹਾ ਹਾਂ, ਆਓ ਇਸ ਪ੍ਰੋਗਰਾਮ ਨੂੰ ਹੋਰ ਅੱਗੇ ਤੋਰਦੇ ਹਾਂ। ਬ੍ਰੇਕ ਤੋਂ ਪਹਿਲਾਂ ਸਾਡੇ ਨਾਲ ਕੁਲਜਿੰਦਰ ਸਿੱਧੂ ਅਤੇ ਗੁਰਜਿੰਦ ਮਾਨ ਸਨ ਅਤੇ ਹੁਣ ਗੁਰਜਿੰਦ ਮਾਨ ਤਾਂ ਤੁਹਾਨੂੰ ਨਜ਼ਰ ਆਉਣ ਗਈ ਪਰ ਇਸ ਫਿਲਮ ਨੂੰ ਡਾਇਰੈਕਟ ਕਰਨ ਵਾਲੇ ਤਾਜ਼ ਉਹ ਵੀ ਅੱਜ ਸਾਡੇ ਸਟੂਡੀਓ ਦਾ ਸ਼ਿੰਗਾਰ ਬਣੇ ਨੇ। ਆਓ ਸਭ ਤੋਂ ਪਹਿਲਾਂ ਹੁਣ ਉਹਨਾਂ ਨੂੰ ਜੀਆਂ ਨੂੰ ਆਖਦੇ ਹਾਂ। ਜੀਆਂ ਨੂੰ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤਾਜ਼ ਤੁਹਾਡਾ ਆਪਣਾ। ਸਾਡੇ ਵੀ ਇੱਧਰ ਨੂੰ ਦੇਖੋ ਜੀ ਬਾਈ ਜੀ, ਫਿਲਮ ਕਿੰਨੀਆਂ ਕੁ ਪਹਿਲਾਂ ਫਿਲਮਾਂ ਕੀਤੀਆਂ ਜਾਂ ਇਹ ਤੁਹਾਡੀ ਪਹਿਲੀ ਫਿਲਮ ਹੈ? ਇਹ ਆਪਣੀ ਪਹਿਲੀ ਫਿਲਮ ਹੈ ਜੀ। ਇਸ ਤੋਂ ਪਹਿਲਾਂ ਕੀ ਕਰਦੇ ਸੀ ਫਿਰ? ਇਸ ਤੋਂ ਪਹਿਲਾਂ ਮੈਂ ਘੱਟੋ ਘੱਟ ਮਤਲਬ 1000 to 1500 ਤੱਕ ਵੀਡੀਓ ਸੌਂਗ ਸ਼ੂਟ ਕਰੇ। ਅੱਛਾ ਜੀ। ਹਾਂਜੀ, 10-12 ਸਾਲ ਤੋਂ ਐਕਸਪੀਰੀਅੰਸ ਹੈਗਾ ਇਸ ਚੀਜ਼ ਦਾ, ਲੰਬਾ ਤਜਰਬਾ। ਹਾਂਜੀ, ਕੋਈ ਜ਼ਿਕਰਯੋਗ ਵੀਡੀਓ ਜਿਹਨਾਂ ਦਾ ਆਪਾਂ ਜ਼ਿਕਰ ਕਰ ਸਕੀਏ ਤਾਂ ਕਿ ਲੋਕਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਏ ਕਿ ਨਹੀਂ ਇਹ ਤਾਂ ਦੇਖਣ ਜਾਣੀ ਪਊਗੀ ਯਾਰ, ਵੀਡੀਓ ਬਹੁਤ ਕਮਾਲ ਦੇ ਸੀ। ਜਿਕਣਾ ਮਾਨ ਸਾਹਿਬ ਆਪਣੇ ਬੱਬੂ ਮਾਨ ਜੀ, ਇਹ ਦੋ ਨੈਣਾ। ਅੱਛਾ, ਉਹ ਬਹੁਤ ਮੰਡੀਆਂ 'ਚ ਜੱਟ ਰੋਲਦਾ, ਉਹ ਬਹੁਤ ਵਧੀਆ ਵੀਡੀਓ, ਇਹਨਾਂ ਦਾ ਜ਼ਿਕਰ ਕੀਤਾ ਜਾ ਸਕਦਾ। ਹਾਂਜੀ, 1500 ਤੋਂ ਦੋ ਦਾ ਹੀ ਨਹੀਂ, 1500 ਕਾਫੀ। ਆਪਣੇ ਸੁਰਜੀਤ ਭੁੱਲਰ ਭਾਜੀ ਹੋ ਗਏ, ਇਹਨਾਂ ਦੇ ਡਿਊਟ ਬਹੁਤ ਅੱਛੇ ਤੇ ਉਸ ਟਾਈਮ, ਜੈਲੀ ਭਾਜੀ ਹੋ ਗਏ, ਆਪਣਾ ਗੀਤਾ ਜੈਲਦਾਸ ਜੀ ਹੋ ਗਏ, ਬੈਨੀ ਹੋ ਗਿਆ, ਮੰਗੀ ਮਾਲ ਭਾਜੀ ਹੋ ਗਏ, ਕਾਫੀ ਕੰਮ ਇੰਡਸਟਰੀ 'ਚ ਕਰ ਚੁੱਕੇ ਸਾਰੇ ਸਿੰਗਰਾਂ ਨਾਲ। ਸੋ ਹੁਣ ਇਹਨਾਂ ਨੇ ਫਿਲਮ ਲਿਖ ਲਈ। ਹਾਂਜੀ, ਬਹੁਤ ਸਾਰੇ ਆਰਟਿਸਟ ਇਹਨਾਂ ਦੇ ਦਿਮਾਗ 'ਚ ਪਹਿਲਾਂ ਹੀ ਹੋਣੇ ਆ ਸ਼ਾਇਦ, ਕਿਉਂਕਿ ਜਦੋਂ ਲਿਖਦੇ ਆ ਸ਼ਬਦ ਲਿਖਦਾ ਬੰਦਾ, ਕੋਈ ਗੀਤ ਲਿਖਦਾ, ਕੋਈ ਕਹਾਣੀ ਲਿਖਦਾ, ਉਹਨੂੰ ਪਤਾ ਹੁੰਦਾ ਕਿ ਕੌਣ ਨਿਭਾ ਸਕਦਾ। ਤੁਸੀਂ ਇਹਨਾਂ ਨੂੰ ਦੱਸਿਆ ਜਾਂ ਇਹ ਤੁਹਾਨੂੰ ਦੱਸਦੇ ਰਹੇ ਵੀ ਇਹ ਕਹਾਣੀ ਨੂੰ ਕੌਣ ਇਨਸਾਫ ਕਰੇਗਾ? ਨਹੀਂ ਨਹੀਂ, ਮੈਂ ਇਹਨਾਂ ਨੂੰ ਕਾਫੀ ਲੇਟ ਮਿਲਿਆ ਭਾਜੀ ਨੂੰ। ਅੱਛਾ ਜੀ, ਤੇ ਮੈਨੂੰ ਲੱਗਦੀ ਆ 2-3 ਸਾਲ ਤੋਂ ਦਾ ਕਹਾਣੀ ਤੇ ਵਰਕ ਚੱਲ ਰਿਹਾ ਤਾਂ। ਅੱਛਾ ਜੀ, ਹਾਂਜੀ, ਜਦੋਂ ਇਹਨਾਂ ਨੇ ਸਾਰੇ ਕਰੈਕਟਰ ਲਿਖੇ ਹੋਏ ਤੇ, ਜਿੱਦਾਂ ਇਹਨਾਂ ਨੇ ਦੱਸਿਆ ਸਿਰਫ ਅਸੀਂ ਇੱਕ ਕਰੈਕਟਰ ਚੇਂਜ ਕਰਿਆ MLA ਦਾ। ਅੱਛਾ ਜੀ, ਪਹਿਲਾਂ ਇੱਕ ਮੇਲ ਕਰ ਰਹੇ, ਮੇਲ ਤੋਂ ਫੀਮੇਲ, ਹਾਂ ਵੀ ਫੀਮੇਲ ਵੀ ਕੁਛ ਨਵਾਂ ਕੁਛ ਐਕਸਟਰਾ ਹੋ ਜੂਗਾ। ਉਹ ਤੁਹਾਡੀ ਸੋਚ ਸੀ ਜਾਂ ਇਹਨਾਂ ਦੀ ਸੀ? ਜੀ ਬਿਲਕੁਲ ਬਿਲਕੁਲ, ਇਹਨਾਂ ਨੇ ਵੀ ਮਿਲ ਵੀ ਸਾਰਿਆਂ ਦਾ, ਬਸ ਤੁਸੀਂ ਇਹ ਲਾ ਲਓ ਵੀ ਕਿਸੇ ਦੀ ਵੀ ਲਾ ਲਓ, ਸਾਡੀ ਸੋਚ ਸੀ, ਇੱਕ ਟੀਮ ਵਰਕ, ਹਾਂ ਇੱਕ ਟੀਮ ਦੀ ਸੋਚ ਸੀ। ਔਰ ਸਾਨੂੰ ਇਹ ਵੀ ਯਾਦ ਨਹੀਂ ਹੈ ਕਿ ਕਿੰਨੇ ਸਲਾਹ ਕਿਹੜੀ ਦਿੱਤੀ ਸੀ, ਇਹ ਸਾਨੂੰ ਯਾਦ ਨਹੀਂ ਹੈ, ਪਰ ਤੁਸੀਂ ਇਹ ਲਾ ਲਓ ਸਲਾਹ ਹੋਈ ਸੀ, ਸਲਾਹ ਹੋਈ ਸੀ, ਬਿਲਕੁਲ ਹੋਈ ਸੀ। ਤਾਂ ਅੱਜ ਬਹੁਤ ਸਾਰੇ ਲੋਕ ਨੇ ਉਹ ਫਿਲਮਾਂ ਬਣਾਉਂਦੇ ਆ ਜੀ, ਪਰ ਫਿਲਮਾਂ ਬਣਾਉਣ ਤੋਂ ਪਹਿਲਾਂ ਉਹ ਕਿਸੇ ਨਾਲ ਅਸਿਸਟੈਂਟ ਦੇ ਤੌਰ ਤੇ ਵੀ ਕੰਮ ਕਰਦੇ ਆ ਫਿਲਮ ਲਈ, ਕਿਉਂਕਿ ਗੀਤ 3-3.5 ਮਿੰਟ ਦੇ ਵਿੱਚ ਉਸਦੀ ਕਹਾਣੀ ਖਤਮ ਹੋ ਜਾਂਦੀ ਹੈ, ਤੇ ਫਿਲਮ ਕਾਫੀ ਵੱਡਾ ਮੇਰੇ ਖਿਆਲ ਦੇ ਵਿੱਚ ਪ੍ਰੋਜੈਕਟ ਆ ਉਸਦੇ ਮੁਕਾਬਲੇ ਜੀ। ਅਸਿਸਟ ਕੀਤਾ ਕਿਸੇ ਨੂੰ? ਇਹ ਦੇਖੋ ਜੀ, ਮੈਂ ਨਾ 2 ਸਾਲ ਤੋਂ ਟਰਾਈ ਕਰ ਰਿਹਾ ਤਾ ਵੀ ਕਿਸੇ ਨੂੰ ਅਸਿਸਟ ਕਰਾਂ। ਅੱਛਾ, 1-2 ਜਗ੍ਹਾ ਮੈਂ ਮਤਲਬ ਗੱਲ ਵੀ ਕਰੀ ਆ ਨਾ, ਚਲੋ ਅਸਿਸਟ ਵੀ ਛੇਤੀ ਨਹੀਂ ਕੋਈ ਕਰਾਉਂਦਾ, ਇਹ ਵੀ ਸਾਰਾ ਜੀ। ਹਾਂ, ਤੇ ਉਹਤੇ ਬਾਅਦ ਮੈਂ ਭਾਜੀ ਨੂੰ ਮਿਲਿਆ, ਅਸੀਂ ਨੇ ਇੱਕ ਸ਼ਾਰਟ ਮੂਵੀ ਬਣਾਈ ਨੋਕਿਆ 1100। ਅੱਛਾ ਜੀ, ਉਹ 1-2 ਘੰਟੇ ਦੀ ਫਿਲਮ ਸੀ, ਤੇ ਮੈਂ ਕੋਈ ਆਪਣੀ ਕਹਾਣੀ ਲੈ ਕੇ ਗਿਆ ਤਾ ਸਰ ਕੋਲ, ਮੈਂ ਸਾਰਾ ਵੀ ਆਪਾਂ ਭਾਜੀ ਸ਼ਾਰਟ ਮੂਵੀ ਬਣਾਉਣੀ ਹੈ ਇਹਨਾਂ ਦੇ, ਮੈਨੂੰ ਐਕਚੁਅਲੀ ਇਹਨਾਂ ਦਾ ਸਕਰੀਨ ਪਲੇ ਡਾਇਲੋਗ ਬਹੁਤ ਵਧੀਆ, ਜਿਹੜੀ ਇਹਨਾਂ ਦੀ ਬੰਡ ਆਈ ਮੈਨੂੰ ਬਹੁਤ ਵਧੀਆ ਲੱਗੀ। ਅੱਛਾ, ਹੁਣ ਤੱਕ ਦੀ ਸ਼ਾਰਟ ਫਿਲਮ ਮੈਨੂੰ ਉਹੀ ਵਧੀਆ ਲੱਗੀ, ਉਹਨੂੰ ਦੇਖ ਕੇ ਮੈਂ ਆਪਣੀ ਇੱਕ ਸ਼ਾਰਟ ਮੂਵੀ ਲੈ ਕੇ ਗਿਆ ਵੀ ਇਹਨਾਂ ਕੋਲ ਆਪਣੀ ਲੈ ਕੇ ਗਿਆ ਸੀ ਤੁਸੀਂ? ਹਾਂ ਵੀ ਮੈਂ ਆਪਣੀ ਕੋਈ ਸਟੋਰੀ, ਮੈਨੂੰ ਲੱਗਿਆ ਵੀ ਮੈਨੂੰ ਇੱਕ ਉਹ ਬੰਦਾ ਚਾਹੀਦਾ ਜਿਹੜਾ ਵਧੀਆ ਡਾਇਲੋਗ ਲਿਖ ਦੇਵੇ, ਦੇ ਕਿਉਂਕਿ ਜਿੰਨੀਆਂ ਮੈਂ ਸ਼ਾਰਟ ਮੂਵੀਆਂ ਦੇਖੀਆਂ ਉਹ ਨਹੀਂ ਜਚੀ ਹੈ ਮੈਨੂੰ। ਇੱਕ ਮੈਨੂੰ ਵੰਡ ਇੱਦਾਂ ਦੀ ਮੂਵੀ ਲੱਗੀ ਜਿਹਨੂੰ ਮੈਨੂੰ ਲੱਗਿਆ ਵੀ ਹਾਂ ਵਧੀਆ ਕੰਮ ਹੋਇਆ ਵਾ, ਚੰਗੀ ਲੱਗੀ, ਤੇ ਉਹ ਮੇਰੀ ਭਾਜੀ ਨਾਲ ਮੁਲਾਕਾਤ ਹੋਈ ਤੇ ਇਹਨਾਂ ਨੇ ਕਹਿੰਦੇ ਯਾਰ ਤੂੰ ਤਾਜ ਤੇਰੇ ਵਾਲੀ ਵੀ ਵਧੀਆ ਪਰ ਇੱਕ ਮੇਰੇ ਕੋਲ ਉਹ ਵੀ ਬਹੁਤ ਵਧੀਆ। ਉਹ ਇਹੀ ਸੀ? ਨਹੀਂ, ਉਹ ਹੋਰ ਉਹ ਸ਼ਾਰਟ ਮੂਵੀ, ਸ਼ਾਰਟ ਮੂਵੀ ਸੀ ਨੋਕੀਆ 1100, ਨੋਕੀਆ 1100 ਅਸੀਂ ਆ ਭਾਜੀ ਵੀ ਮੇਰੇ ਵਾਲੀ ਛੱਡੋ ਆਹ ਬਹੁਤ ਸੋਹਣੀ ਆ। ਅੱਛਾ, ਤੇ ਅਸੀਂ ਸਰ ਉਹ ਬਣਾਈ ਤੇ ਉਹ ਮੈਂ ਕਹਿੰਦਾ ਇੱਦਾਂ ਦੀ ਬਣੀ ਆ
ਵੀ ਅੱਜ ਤੱਕ ਦੀ ਸਭ ਤੋਂ ਵਧੀਆ ਮੂਵੀ ਹੋ ਗਈ ਪਰ ਉਹ ਹਲੇ ਰਿਲੀਜ਼ ਨਹੀਂ ਹੋਈ ਹਾਂ ਉਹ ਰਿਲੀਜ਼ ਹੋਣੀ ਹੈ ਪਰ ਉਹ ਇਹਨੇ ਜਿਹੜਾ ਉੱਥੇ ਕੰਮ ਕੀਤਾ ਸੀ 4 ਦਿਨ 'ਚ ਬਣਾਈ ਉਹ ਮੂਵੀ ਅੱਛਾ 4 ਦਿਨ 'ਚ ਉਹ ਮੂਵੀ ਤੁਸੀਂ ਦੇਖੋਗੇ ਤੁਹਾਨੂੰ ਲੱਗੇਗਾ ਨਹੀਂ ਸ਼ਾਰਟ ਉਹਦੇ 'ਚ ਹੈਲੀਕੈਮ ਯੂਜ਼ ਕੀਤਾ ਇਹਨੇ ਜਿੰਮੀ ਯੂਜ਼ ਕੀਤੀ ਸਟੱਡੀ ਕੈਮ ਯੂਜ਼ ਕੀਤਾ ਮਤਲਬ ਪੂਰੀ ਰੂਹ ਨਾਲ 3 ਦਿਨ ਕੰਮ ਕਰਕੇ ਉਹ ਨੋਕੀਆ 1100 ਫਿਲਮ ਬਣਾਈ ਮੈਨੂੰ ਲੱਗਿਆ ਯਾਰ ਕਿ ਇੱਕ ਸ਼ਾਰਟ ਫਿਲਮ ਲਈ ਜਿਹੜਾ ਬੰਦਾ ਇੰਨੀ ਮਿਹਨਤ ਕਰ ਸਕਦਾ ਉਹਦੇ ਬਲੌਗ 'ਤੇ ਇੰਨੀ ਮਿਹਨਤ ਕਰ ਸਕਦਾ ਫੀਚਰ ਫਿਲਮ 'ਤੇ ਕਿੰਨੀ ਕਰੇਗਾ ਕਿਉਂਕਿ ਪਰਦੇ 'ਤੇ ਲੱਗਣੀ ਨਹੀਂ ਹੈ ਕਿਉਂਕਿ ਯੂਟਿਊਬ 'ਤੇ ਹੋਣੀ ਹੈ ਪਰ ਉਹ ਆਪਣੀ ਮਿਹਨਤ ਦਿਖਾ ਰਿਹਾ ਉਹ 100% ਦੇ ਰਿਹਾ ਅਤੇ ਕਿਉਂ ਨਾ ਮੇਰਾ ਜਿਹੜਾ ਸਭ ਤੋਂ ਵਧੀਆ ਸਬਜੈਕਟ ਹੈ ਮੇਰਾ ਡ੍ਰੀਮ ਪ੍ਰੋਜੈਕਟ ਹੈ ਮੈਂ ਇਹਦੇ ਨਾਲ ਸ਼ੇਅਰ ਕਰਾਂ ਨਵਾਂ ਖੂਨ ਹੈ ਔਰ ਜਨੂਨ ਹੈ ਕੰਮ ਕਰਨ ਦਾ ਮੈਂ ਸ਼ੇਅਰ ਕੀਤਾ ਔਰ ਅੱਜ ਇੱਥੇ ਹੁਣ ਕਈ ਵਾਰੀ ਸਟੋਰੀ ਇਨਸਾਨ ਲਿਖ ਲੈਂਦਾ ਪਰ ਉਹਦਾ ਟਾਈਟਲ ਨਹੀਂ ਲੱਭਦਾ ਕਿਸੇ ਨੂੰ ਕਿਉਂਕਿ ਇਸ ਚੀਜ਼ ਦੇ ਉੱਤੇ ਕਹਿੰਦੇ ਹਰ ਗੱਲ ਮੂਡ ਤੇ ਡਿਪੈਂਡ ਕਰਦੀ ਨਾ ਜਿਵੇਂ ਟਾਈਟਲ ਤੇ ਬਹੁਤ ਮੇਰੇ ਖਿਆਲ ਦੇ ਵਿੱਚ ਦਾਰੋ ਮਦਾਰ ਟਿਕਿਆ ਹੁੰਦਾ ਟਾਈਟਲ ਕਿਹਨੇ ਕਿਹਾ ਕਿ ਪੰਜਾਬ ਸਿੰਘ ਰੱਖੀਏ ਟਾਈਟਲ ਇਹਨਾਂ ਦਾ ਤੇ ਅਸੀਂ ਜਿੱਦਣ ਭਾਜੀ ਨੇ ਮੈਨੂੰ ਸੁਣਾਈ ਕਹਿੰਦੇ ਤਾਜ ਵੀ ਆਪਾਂ ਇੱਕ ਵੀ ਫੀਚਰ ਫਿਲਮ ਬਣਾਉਣੀ ਆ ਸ਼ੋਰ ਤੋਂ ਬਾਅਦ ਪਹਿਲਾਂ ਤਾਂ ਮੈਨੂੰ ਲੱਗਿਆ ਵੀ ਆਪਾਂ ਬਣਾ ਵੀ ਲਊਗਾ ਮੈਂ ਹਨਾ ਕਿਉਂਕਿ ਮੈਨੂੰ ਚਲੋ ਪਰ ਇਹ ਕਹਿੰਦੇ ਨਹੀਂ ਵੀ ਤੂੰ ਜੋ ਸ਼ਾਰਟ ਮੂਵੀ 'ਚ ਦਿਖਾਇਆ ਹਨਾ ਵੀ ਜੋ ਸ਼ਾਰਟ ਮੂਵੀ ਹੁੰਦੀ ਉਹ ਪਿਕਚਰ ਵੀ ਉਹੀ ਉਹ ਲੰਬੀ ਹੋ ਜਾਂਦੀ ਹੈ ਨਾ ਚਲੋ ਆਪਾਂ ਨੂੰ ਹੌਸਲਾ ਦਿੱਤਾ ਅਤੇ ਇਹਨਾਂ ਨੇ ਦੱਸਿਆ ਵੀ ਆਪਣਾ ਮੂਵੀ ਹੈਗੀ ਅਤੇ ਨਾ ਇਹ ਪੰਜਾਬ ਸਿੰਘ ਤੇ ਮੈਨੂੰ ਉਸੇ ਦਿਨ ਟਾਈਟਲ ਹੀ ਬਹੁਤ ਵੱਡਾ ਲੱਗਿਆ ਵਾ ਅੱਧੀ ਤਾਂ ਹਿੱਟ ਹੀ ਹੋ ਗਈ ਸਮਝ ਲਓ ਨਾ ਟਾਈਟਲ ਨਹੀਂ ਲੈ ਗਿਆ ਕੰਮ ਤੇ ਪੰਜਾਬ ਸਿੰਘ ਮੈਨੂੰ ਬਹੁਤ ਵੱਡਾ ਟਾਈਟਲ ਲੱਗਿਆ ਤੇ ਇਹਨਾਂ ਦਾ ਸੁਪਨਾ ਦਾ ਇੱਕ ਡ੍ਰੀਮ ਦਾ ਵੀ ਪੰਜਾਬ ਸਿੰਘ ਬਣਾ ਮਤਲਬ ਉਹ ਉਦਾਂ ਬਣੇ ਜਿੱਦਾਂ ਮੈਂ ਚਾਹੁੰਦਾ ਕਿਉਂਕਿ ਡਾਇਰੈਕਟਰ ਸੁਣਦੇ ਘੱਟ ਹੈ ਸਰ ਤੁਸੀਂ ਕੋਈ ਚੰਗੀ ਗੱਲ ਤਾਂ ਹੁੰਦੀ ਹੈ ਕੋਈ ਚੰਗੀ ਗੱਲ ਇਹੀ ਲਾ ਲਓ ਵੀ ਇਹ ਚੰਗੀ ਲੱਗੀ ਹੈ ਤੇ ਫਿਲਮ ਚੰਗੀ ਬਣੀ ਵੈਰੀ ਨਾਈਸ ਹੁਣ ਫਿਲਮ ਆਪਾਂ ਬਣਾਉਣ ਲੱਗ ਪਏ ਜਿਵੇਂ ਤੁਸੀਂ ਕਿਹਾ ਸ਼ਾਰਟ ਫਿਲਮ ਨੂੰ ਨਾ ਤੁਹਾਨੂੰ ਹੌਸਲਾ ਦਿੱਤਾ ਕਿ ਉਹੀ ਆ ਯਾਰ ਜੇ ਅੱਧੇ ਘੰਟੇ ਦੀ ਬਣਾਈ ਇਹਨੂੰ ਡੇਢ ਦੀ ਬਣਾ ਲੈਣਾ ਜੀ ਫਿਲਮ ਤਾਂ ਉਹ ਵੀ ਫਿਲਮ ਸੀ ਫਿਲਮ ਦੇ ਵਿੱਚ ਜਿਹੜਾ ਮਿਊਜ਼ਿਕ ਹੈ ਕਾਫੀ ਵੱਡਾ ਰੋਲ ਉਹਦਾ ਹੁੰਦਾ ਉਹ ਕੌਣ ਕੌਣ ਹੈ ਜੀ ਫਿਲਮ 'ਚ ਜਿਵੇਂ ਮਿਊਜ਼ਿਕ ਸਿੰਗਰ ਹਾਂਜੀ ਸਿੰਗਰ ਆਪਣੇ ਸਭ ਤੋਂ ਵਧੀਆ ਜਿਹੜਾ ਆਪਣੇ ਫੇਵਰੇਟ ਦੋ ਗਾਣੇ ਜਿਹੜਾ ਗੁਰਦਾਸ ਮਾਨ ਸਾਹਿਬ ਨੂਰਾ ਸਿਸਟਰ ਇਹ ਦੋਏ ਮੇਰੇ ਬਹੁਤ ਫੇਵਰੇਟ ਗਾਣੇ ਆ ਬਹੁਤ ਸੋਹਣੇ ਗਾਣੇ ਮੇਰਾ ਤਾਂ ਸਭਨਾਂ ਦੀ ਫੇਵਰੇਟ ਨੇ ਜੀ ਹਾਂਜੀ ਤੇ ਨਿੰਜਾ ਭਾਜੀ ਦੇ ਦੋ ਗਾਣੇ ਹੈਗੇ ਉਹਨਾਂ ਦੇ ਵੀ ਬਹੁਤ ਅੱਜ ਦੇ ਜੂਦ ਦੇ ਗਾਣੇ ਹੈਗੇ ਹਨ ਸਾਰਥੀ ਵੀਰ ਦਾ ਗਾਣਾ ਇੱਕ ਰੁਪਿੰਦਰ ਹਾਂਡਾ ਜੀ ਹੋ ਗਏ ਕਮਲ ਖਾਨ ਹੋ ਗਿਆ ਤੇ ਇਹਨਾਂ ਦੇ ਹੈਗੇ ਤੇ ਮਿਊਜ਼ਿਕ ਕਿਹਨੇ ਕੀਤਾ ਮਿਊਜ਼ਿਕ 4 ਮਿਊਜ਼ਿਕ ਡਾਇਰੈਕਟਰ ਨੇ ਕਿਉਂਕਿ ਗਾਣੇ ਸਾਡੇ ਕੋਲ 8 ਸੀ ਅੱਛਾ ਸੋ ਅਸੀਂ ਫਿਰ 4 ਮਿਊਜ਼ਿਕ ਡਾਇਰੈਕਟਰਾਂ ਨੂੰ ਦਿੱਤੇ ਜਿਹੜਾ ਮਿਊਜ਼ਿਕ ਡਾਇਰੈਕਟਰ ਜਿਹੜੇ ਗਾਣਾ ਜ਼ਿਆਦਾ ਵਧੀਆ ਬਣਾਉਂਦਾ ਸੀ ਦਿਲਜੀਤ ਭਾਜੀ ਮਿਊਜ਼ਿਕ ਕੀਤਾ ਗੁਰਚਰਨ ਡੀਜੇ ਨਰਿੰਦਰ ਤੇ ਵਿਕਾਸ ਸੁਨੀਲ ਐਂਡ ਡੈਵੀ ਭਾਜੀ ਨੇ ਗਾਣਾ ਕੀਤਾ ਹੁਣ ਇਹ ਫਿਲਮ ਕਿੰਨਾ ਕੁ ਚੜਦੀ ਹੈ ਜੀ ਲੰਬੀ ਇਹ 2.5 ਘੰਟੇ ਦੀ ਫਿਲਮ ਹੈ ਔਰ 2.5 ਘੰਟੇ ਦੀ ਫਿਲਮ ਕਿੱਦਾਂ ਲੰਘ ਜੂਗੀ ਤੁਹਾਨੂੰ ਪਤਾ ਨਹੀਂ ਲੱਗੂਗਾ ਜੁੜੀ ਹੋਈ ਇੱਕ ਦੂਸਰੇ ਬਿਲਕੁਲ ਕੜੀ ਨਾ ਕੜੀ ਹਾਂ ਕੜੀ ਵੀ ਜੁੜੀ ਹੋਈ ਤੇ ਫਾਸਟ ਆ ਅੱਛਾ ਸਲੋ ਨਹੀਂ ਹੁੰਦੀ ਹਾਂ ਸਲੋ ਨਹੀਂ ਹੁੰਦੀ ਸਾਰਾ ਕਈ ਫਿਲਮਾਂ ਦਾ ਹੁੰਦਾ ਬੋਰਿੰਗ ਹੋ ਜਾਂਦੀ ਹੈ ਹਾਫ ਤੱਕ ਸਲੋ ਆ ਫਿਰ ਇੱਕਦਮ ਭੱਜ ਲੈਂਦੀ ਹੈ ਕਈ ਹਾਫ ਤੋਂ ਜਾ ਕੇ ਸਲੋ ਹੋ ਜਾਂਦੇ ਇਸ ਤਰ੍ਹਾਂ ਤਾਂ ਨਹੀਂ ਕੁਝ ਨਹੀਂ ਨਹੀਂ ਜਦੋਂ ਫਿਲਮ ਸਟਾਰਟ ਹੋਊਗੀ ਪਹਿਲੀ ਫਿਲਮ ਸਾਰੇ ਇਦਾਂ ਦੀ ਹੋਊਗੀ ਜਿਹਦੇ 'ਚ ਨਵਾਂ ਚਿਹਰਾ 10 ਮਿੰਟ ਬਾਅਦ ਨਜ਼ਰ ਆਊਗਾ ਇਹ ਨਹੀਂ ਵੀ ਇੱਕ ਬੰਦਾ ਚੱਲ ਰਿਹਾ ਤੇ ਉਹੀ ਦਿਖ ਰਿਹਾ ਸਾਰੀ ਫਿਲਮ 'ਚ ਨਵਾਂ ਵੇਰੀਏਸ਼ਨ ਕਰੈਕਟਰ 'ਚ ਵੇਰੀਏਸ਼ਨ ਉਹਦੇ ਕੱਪੜਿਆਂ 'ਚ ਵੇਰੀਏਸ਼ਨ ਉਹਦੇ ਸੁਭਾਅ 'ਚ ਵੇਰੀਏਸ਼ਨ ਚੱਲਦਾ ਚੱਲਦਾ ਐਂਡ ਤੱਕ ਤੁਹਾਨੂੰ ਬੰਦੇ ਨਵੇਂ ਤੋਂ ਨਵਾਂ ਨਜ਼ਰ ਆਊਗਾ ਜੁੜਦਾ ਜਾਊਗਾ ਫਿਲਮ ਬਹੁਤ ਸਾਰੇ ਲੋਕ ਨੇ ਉਹ ਫਿਲਮਾਂ ਇਸ ਕਰਕੇ ਨਹੀਂ ਵੇਖਣ ਜਾਂਦੇ ਉਹ ਕਹਿੰਦੇ ਯਾਰ ਵੀ ਸਾਡੇ ਸਮਾਜ ਦੀ ਸਾਹਿਤ ਦੀ ਸਾਡੀਆਂ ਕਦਰਾਂ ਕੀਮਤਾਂ ਦੀ ਕਿਤੇ ਗੱਲ ਨਹੀਂ ਕਰਦੀ ਸਾਡੇ ਗੀਤਾਂ ਦਾ ਵੀ ਲਗਭਗ ਇਹੀ ਸੁਭਾਅ ਹੋ ਗਿਆ ਜੀ ਇਹ ਕਿੰਨੀ ਕੁ ਨੇੜ ਤੇੜ ਦੀ ਆ ਉਹ ਜਿਹੜੇ ਦਹਾਕੇ ਦੀ ਤੁਸੀਂ ਗੱਲ ਵੀ ਕਰਦੇ ਹੋ 70 ਤੋਂ 80 ਦੇ ਮੇਰਾ ਖਿਆਲ ਸ਼ਾਇਦ ਤੁਸੀਂ ਕਹਿੰਦੇ ਹੋ ਜੀ ਕਿੰਨੀ ਕੁ ਉਹਦੇ ਨੇੜ ਤੇੜ ਦੀ ਉਹਨਾਂ ਹਾਲਾਤਾਂ ਦੀ ਕਿੰਨੀ ਕੁ ਗੱਲ ਕਰਦੀ ਹੈ ਅਸਲ 'ਚ ਇਹ ਕਹਾਣੀ 1980 ਦੇ ਦਹਾਕੇ ਦੀ ਹੀ ਗੱਲ ਕਰਦੀ ਹੈ ਉਹ ਦਹਾਕੇ ਦੀ ਵਾਰੀ ਉੱਥੇ ਹੁੰਦੀ ਹੈ ਪਰ ਉਹ ਗੱਲ ਨਹੀਂ ਕਰ ਰਹੀ ਹੁੰਦੀ ਬਿਲਕੁਲ ਗੱਲ ਕਰੇਗੀ ਫਿਲਮ ਔਰ ਤੁਸੀਂ ਮੇਨ ਜਿਹੜਾ ਪੰਜਾਬ ਸਿੰਘ ਦੇ ਅੰਦਰ ਇੱਕ ਚੀਜ਼ ਬਹੁਤ ਵਧੀਆ ਜਿਹੜੀ ਤੁਸੀਂ ਦੇਖੋਗੇ ਰਿਸ਼ਤਿਆਂ ਦੇ ਮਾਇਨੇ ਬਹੁਤ ਹੀ ਪਿਆਰ ਨਾਲ ਬਹੁਤ ਹੀ ਘੱਟ ਸਮੇਂ 'ਚ ਪਰ ਬਹੁਤ ਹੀ ਪਿਆਰੇ ਤਰੀਕੇ ਨਾਲ ਬੁਣੇ ਹੋਏ ਨੇ ਉਹ ਜਿਹੜਾ ਪਿਆਰ ਦਿਖਾਇਆ ਭੈਣ ਭਰਾ ਦਾ ਚਾਚੇ ਤਾਈ ਦਾ ਹੋਰ ਲੋਕਾਂ ਦਾ ਇੱਕ ਵਿਲਨ ਦਾ ਵੀ ਆਪਣੇ ਭਰਾ ਨਾਲ ਪਿਆਰ ਭਾਵੇਂ ਬੰਦਾ ਕਰੂੜ ਹੈ ਪਰ ਕਿਤੇ ਨਾ ਕਿਤੇ ਉਹਦੇ ਦਿਲ 'ਚ ਮੁਹੱਬਤ ਉਹ ਵੀ ਕਰਦਾ ਉਹਦੀ ਵੀ ਇੱਕ ਕਹਾਣੀ ਹੈ ਉਹ ਇਹ ਨਹੀਂ ਹੈ ਵੀ ਇੱਕ ਵਿਲਨ ਹੈ ਤੇ ਉਹ ਵਿਲਨ ਹੀ ਹੈ ਉੱਤੇ ਹੀਰੋ ਦੀ ਕਹਾਣੀ ਹੈ ਨਹੀਂ ਉਹਦੀ ਵੀ ਇੱਕ ਬੈਕਗ੍ਰਾਉਂਡ ਹੈ ਕਿਉਂ ਬਣਿਆ ਰੀਜ਼ਨ ਦਿੱਤੇ ਨੇ ਫਿਲਮ ਦੇ ਅੰਦਰ ਕਿ ਇੱਕ ਬੰਦਾ ਬੁਰਾ ਬਣਿਆ ਕਿਉਂ ਫਿਰ ਉਸ ਬੁਰਾਈ ਨੂੰ ਖਤਮ ਕਿੱਦਾਂ ਕਰਨਾ ਆਪਾਂ ਉਹਨੂੰ ਅਸੀਂ ਫਿਲਮ 'ਚ ਪੀਕ ਤੇ ਲੈ ਕੇ ਗਏ ਪਹਿਲਾਂ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਬੁਰਾਈ ਕਿੱਦਾਂ ਵੱਧਦੀ ਹੈ ਫਿਰ ਉਹਨੂੰ ਖਤਮ ਕੀਤਾ ਪਰ ਉਹਨੂੰ ਖਤਮ ਕਰਨ ਦਾ ਮਜ਼ਾ ਲੋਕਾਂ ਦੇ ਸਾਹਮਣੇ ਤਾਂ ਹੀ ਆਊਗਾ ਜੇ ਉਹ ਬੁਰਾਈ ਨੂੰ ਪਹਿਲਾਂ ਆਪਾਂ ਪੀਕ ਤੇ ਲੈ ਕੇ ਜਾਵਾਂਗੇ ਵੱਡੀ ਬਣਾਵਾਂਗੇ ਤਾਂ ਹੀ ਬਹੁਤ ਸਾਰੇ ਲੋਕ ਨੇ ਉਹ ਫਿਲਮਾਂ ਵੇਖਦੇ ਨੇ ਖਾਸ ਕਰਕੇ ਜਦੋਂ ਅਸੀਂ ਉੱਥੇ ਹਾਲੀਵੁੱਡ ਦੀ ਗੱਲ ਕਰਦੇ ਹਾਂ ਜੀ ਉਹ ਫਿਲਮ ਐਕਟਰ ਦੀ ਨਹੀਂ ਕਦੇ ਵੀ ਦੱਸਦੇ
फिल्म वो डायरेक्टर की होंगी है। हुण ये फिल्म एक्चुअली भावें गुरजिंदर ने लिख भी ली है, मुख भूमिका भी अदा कर ली है, पर फिल्म तुहाड़ी है। मैनू दस्सो, डायरेक्टर की होंगी हमेशा फिल्म, उन्हें काम मेरे वर्गे तो भी करवा लेना है तो चंगे ने तो कर ही लेना होंगे। हुण सवाल जो मेरा एक्चुअली ये है कि टीम के तुहाडे च सारे वधिया बंदे ने, पुराने बंदे ने, गुरजिंदर शायद पहली बार आ रहे हैं डेब्यू इन्हों का? नहीं नहीं, नहीं मेरी दो फिल्म सर आ चुकी हैं। पहली फिल्म है वंड, अच्छा, दूसरी वंस फीचर, फीचर फिल्म फीचर वंस अपॉन ए टाइम इन अमृतसर, दिलजीत होरा नाल, दिलप्रीत नाल, दिलप्रीत नाल वो लिखी भी मैं, अच्छा जी, और ओदे नाल मैं वो करैक्टर भी, अच्छा। फिर सारे तजर्बेकार बंदे ते तुसी नवे, इह सवाल मेरा होर भी मेरा ख्याल सॉलिड हो गया, तुसी नवे हो, इह सारे पुराने ने तजर्बेकार ने, नवे बंदे दी कई वारी लोग सुणदे नहीं, किन्ना तंग कीता इन्हां ने तुहानूं? नहीं देखो, मैं अज पहला भी यह गल हुई थी साड़ी अज किसी इंटरव्यू च, सब तो वधिया गल यही थी भी टीम ने मतलब किसी ने तंग नहीं करया, सब ने कोऑपरेट करया। हर टीम, मैं सिद्धू भाई की गल करी थी, मैं कॉल टाइम देता था भाजी 6 बजे पहुंचना आप फैक्टरी एक्शन आ, हूँ भाजी ने 6 बजे आ गए वारंटी से ना, तो हूँ एक्शन होंगे तैयारी त्यूरी करते 11 बज जाने जी, तो उ भी सानू किसी आर्टिस्ट ने तंग नहीं कर, मेरा हाले टाइम शड्यूल थोड़ा थोड़ा हिलता रहा एक्शन करके उपर थले हो गया जी। दोस्तों इस समय तुम प्राइम एशिया वेख रहे हो, समा ब्रेक का, वापस आने दोस्तों चलते चलते प्रोग्राम की आखिरी मंजिल वाल वध चुके हाँ। आओ अज के इस प्रोग्राम नूं नबेड़न तो पहला हाले कुछ सवाल तक करने रहिंदे सन वो कर लईए। मेरे नाल इस वक्त नवी आने वाली फिल्म पंजाब सिंह दे हीरो, उसते लेखक, डायलॉग जिन्होंने लिखे ने, जिन्होंने स्क्रीन प्ले लिखे है, तो जिन्होंने ये फिल्म डायरैक्ट की है, ताज, वो साढ़े प्रोग्राम का ताज बने हुए हैं, उन्होंने गल करते हैं। सो ताज, जिस तरह तुम दस रहे थे किसी ने तुहानूं तंग नहीं किया, किन्ने आकनूं किया? मैं करी नहीं सकता। अच्छा जी। हाँ जी, मैं बहुत कूल होके चलदा, ते मेरा जेड़ा स्टाइल आ काम करने दा, वो आर्टिस्टां नूं भी पता है ना, मैनूं लगदा जो साडा ना, मेरे याद है एक सीन साडी इक दूजी हिरन थी, अच्छा, ते ओ बेचारी थोड़ी, क्योंकि ना उत्थे उहदा सीन था दो जणियां दा, अच्छा जी, ते उत्थे कुछ बंदे ज्यादा हो गए कमरे च, उहदा पहला था, अच्छा, फिल्म उहदी भी डेब्यू आ कुड़ी दी, बेचारी थोड़ी पजल हो गई है ना, अच्छा, ते आपां उहनूं भी बहुत कूल होके प्यार नाल भी कोई गल नहीं रीटेक कर ला, असीं मैं कहना हुण 30-30 रीटेक होए उहनूं बहुत प्यार नाल, पर एंड च उहनें बहुत वधिया करिया, कम लैणा होणा चाहीदा भी कराणा भी, मैं कदी अज तक मैं कहना गाल भी नहीं कढ़ी किसे स्पॉट बॉय तक नूं नहीं कढ़ी, भी जो मेरा स्टाइल है भी इक कूल होके प्यार नाल कम कराओ ते आर्टिस्ट का किसे तों भी कम लिया जा सकदा। सानूं कई वारी लगदा हुंदा सी भी ताज बहुता कूल है, अच्छी जल्दी कम नहीं कर रहा, पर कम उह कर दिंदा सी फिल्म तुहाडी हिट नहीं सगो सुपर डुपर हिट होवे, मान लो तुहाडी फिल्म हिट हो जाती है, फिर तो मैनूं पता है कि तुसीं ताज नूं ते ताज तुहाडे वल वेखेगा जी, बिलकुल, पर हाले इह कुख दे विच है सवाल कि फिल्म कितने क पहुँचती है, मान लो फिल्म तुहाडी जिहड़ी आस है उम्मीद है उत्थे खरी ना उतरी जी, की अगली फिल्म विच ताज नूं फिर लाओगे? डेफिनेटली सर, मैं देखो काम बहुत वधिया कीता है, फिल्म हिट होना या ना होना ये जनता दे जनता दे हाथ दे विच है, ठीक है, साडा काम है एक वधिया फिल्म बनाउणा, हां ठीक है, ताज ने बहुत वधिया काम कीता है, और मैं कहना मैं नहीं, ये फिल्म देख के फिल्म चले ना चले पर मैं लिख के दिना ताज नूं बहुत काम मिलेगा, क्योंकि उन्हें अपना काम ईमानदारी नाल कीता है। सुताज है तुसी इस चंगी टीम नाल जुड़े हो, सुहिरदता वेख के मैनू गुरजिंद दी मैनू ये लगता है भी सच्ची ये पंजाबी इंडस्ट्री की जिंद जान बनना है, क्योंकि बहुत सारे लोग ने सिर्फ वो एक्टिंग कर लेंदे आ, क्योंकि जिहड़े इंसान की सोच है वो डिवेलप की है, स्क्रीन प्ले लिखे, डायलॉग लिखे ने, मेरे ख्याल दे विच बाकियां नाल उहनू ज़्यादा सूझबूझ होएगी, उहनू पता है कि मैं की करना चाहुंदा, वो सारे करैक्टर हंडा के फिर लिखता इंसान, वो किस तो काम भी करवा सकता, जदों तुसी आपस दे विच तालमेल बिठाया, वो तालमेल तुसी दस्सदे हो कि तुहानू एक दूसरे नू काफ़ी फिट है जी। हुण बहुत सारिया फिल्मां तुसी वी वेखदे होवोगे जी, अज तक दी जेकर मैं तुहानू पुछां कि एक फिल्म पंजाबी दी जिहड़ी सब तो वधिया लगदी होवे वो किहड़ी है? मैनू दो फिल्मां हुण तक बहुत वधिया लगियां, एक जट जेम्स बॉन्ड लगी ते उहदे बाद अंग्रेज, अच्छा, जिन्हां नू मैं मतलब थिएटर च भी 3-3 बार देखा, नहीं मैं पंजाबी फिल्म जांदे नहीं, हां एक दो बार नहीं जांदा, नहीं मुड़ के नहीं जांदे, एक वारी देख, सिर्फ एक वार देखण तो बाद मैं दूई बार कदी देख नहीं पाउंदा। तुहानू केड़ी वधिया लगदी सी? सर मैनू दो फिल्मां बहुत अच्छियां लगदियां, एक ते मैनू डायरेक्शन वाइज फिल्म बहुत अच्छी लगदी, ओए मिर्चा,
अच्छा क्योंकि मैनू इंज लगता है कि बलजीत सिंह दियो एक बहुत वधिया डायरेक्टर ने डायरेक्टर वाइज और दूसरी मैनू अरदास फिल्म बहुत अच्छी लगी कहानी वाइज बहुत सारे लोग ने घर घर गल नहीं पहुंचाई जाती पर तुसी दस्सिया कि तनदेही लगे हुए जे ये फिल्म हिट हो जाती है तां जा नहीं उड़ी हिट होंगी तो कि फिल्म इंडस्ट्री नूं परनाए रहोगे बिल्कुल मैं जी 17 साल तो जुड़े हैं अच्छा जो मैं 8 साल की उम्र का सी मैं उदों का इस इंडस्ट्री नाल जुड़े एक स्पोर्ट बॉय के काम तो मैं शुरू किया तो इतने तक पहुंचे तरक्की की जी बिल्कुल और परमात्मा ने मेरा साथ दिता है मैं ये सोचता है कि काश कि 10वां काम जो वधिया हो जाए पर पहले 9 करने पैने ने वो पहले 9 मैं करूँगा ये हिट हो उस अगे फिर कोशिश करूँगा हर वारी एक वक्री तो चंगी कोशिश करूँगा ਮੈਨੂੰ ਤੁਹਾਡੀ ਗੱਲ ਬਹੁਤ ਖੂਬਸੂਰਤ ਲੱਗੀ ਹੈ ਕਿ ਨਵੇਂ ਮੁੰਡੇ ਕੁੜੀਆਂ ਆ ਸਾਡੇ ਦਰਸ਼ਕ ਜਿਹੜੇ ਬੈਠੇ ਵੇਖ ਰਹੇ ਨੇ ਮੈਨੂੰ ਪਤਾ ਬਹੁਤ ਸਾਰੇ ਇਸ ਤਰ੍ਹਾਂ ਦੇ ਹੋਣਗੇ ਜਿਹੜੇ ਚਾਹੁੰਦੇ ਹੋਣਗੇ ਕਿ ਯਾਰ ਕਿਤੇ ਨਾ ਕਿਤੇ ਛੋਟਾ ਮੋਟਾ ਰੋਲ ਮਿਲ ਜਾਏ ਜੀ ਬਿਲਕੁਲ ਤੁਸੀਂ ਜਿਹੜਾ ਇਹ ਰਾਹ ਖੋਲ ਰਹੇ ਹੋ ਜੀ ਇਹਦੇ ਵਾਸਤੇ ਵਧਾਈ ਦੇ ਪਾਤਰੋ ਕਿਉਂਕਿ ਜਿੱਥੋਂ ਮੈਂ ਸ਼ੁਰੂਆਤ ਕੀਤੀ ਸੀ ਮੁਲਾਕਾਤ ਦੀ ਕਿ ਪੁਰਾਣੇ ਬੰਦੇ ਤਜਰਬੇ ਕਰ ਲੈਂਦੇ ਆ ਤੁਸੀਂ ਨਵਿਆਂ ਨੇ ਤਜਰਬਾ ਕੀਤਾ ਪਰ ਆ ਅਖੀਰ ਦੇ ਵਿੱਚ ਆ ਕੇ ਇੱਕ ਹੋਰ ਪਰਤ ਖੁੱਲੀ ਹੈ ਕਿ ਤਜਰਬੇ ਤੁਸੀਂ ਵਾਰ ਵਾਰ ਕਰਦੇ ਹੋ ਤੇ ਨਵਿਆਂ ਵਾਸਤੇ ਰਾਹ ਖੋਲਣ ਲੱਗੇ ਹੋਏ ਹੋ ਇਸ ਵਾਸਤੇ ਵਧਾਈ ਦੇ ਪਾਤਰੋਂ ਕਿ ਤੁਸੀਂ ਤਾਜ ਬਿਲਕੁਲ ਨਵਾਂ ਉਸ ਦੇ ਵਿੱਚ ਯਕੀਨ ਪ੍ਰਗਟਾਇਆ ਤਾਜ ਜਿਸ ਤਰ੍ਹਾਂ ਤੁਸੀਂ ਵੀਡੀਓ ਕਰਦੇ ਰਹੇ ਤੇ ਹੁਣ ਫਿਲਮ ਕੀਤੀ ਹੈ ਸ਼ਾਰਟ ਫਿਲਮ ਕੀਤੀ ਹੈ ਤਿੰਨਾਂ ਦਾ ਆਪਸ ਦੇ ਵਿੱਚ ਕਿੰਨਾ ਕੁ ਡਿਫਰੈਂਸ ਹੈ ਜਾਂ ਕੋਈ ਤਾਲਮੇਲ ਹੈ ਕੰਮ ਦੇ ਵਿੱਚ ਵੀਡੀਓਜ਼ ਤੇ ਫਿਲਮ ਦਾ ਬਹੁਤ ਫਰਕ ਹੈ ਅੱਛਾ ਹਾਂ ਮਤਲਬ ਵੀਡੀਓਜ਼ ਫਿਲਮ ਨਾ ਇੱਕ ਬਸ ਫਿਲਮ ਨੂੰ ਬੰਦਾ ਕਹਣਾ ਜੀਂਦਾ ਹੈ ਹਾਂ ਵੀ ਉਹ ਬੰਦੇ ਨੂੰ ਲੱਗਦਾ ਵੀ ਯਾਰ ਮੈਂ ਬਣਾਉਣੀ ਹੈ ਇੱਕ ਮਤਲਬ ਹਿਸਟਰੀ ਲੱਗਦੀ ਆ ਜ਼ਿੰਦਗੀ ਲੱਗਦੀ ਹੈ ਇੱਕ ਬੰਦੇ ਦੀ ਆਰਟਿਸਟ ਦੀ ਬੰਦਾ ਖੋ ਜਾਂਦਾ ਉਹਦੇ ਚ ਅਸੀਂ 30 ਦਿਨ 40 ਦਿਨ ਸ਼ੂਟ ਕਰੀ ਸਾਨੂੰ ਉਹ ਸਾਰੇ ਪਾਤਰ ਉਦਾਂ ਦੇ ਲੱਗਣ ਲੱਗ ਗਏ ਤੇ ਸਾਨੂੰ ਲੱਗਿਆ ਸੀ ਸਰਕਾਰੀ ਹੁੰਦਾ ਹੈ ਅਸੀਂ ਉਹ ਲਾਲੀ ਸਰਕਾਰੀ ਹੈ ਕੁਲਜਿੰਦਰ ਸਿੱਧੂ ਨਹੀਂ ਹਾਂ ਵੀ ਉਹੀ ਆ ਵੀ ਸਾਰੇ ਪਾਤਰ ਉਦਾਂ ਦੇ ਪਰ ਇਹ ਬੜੀ ਸੱਚ ਗੱਲ ਤਾਜ ਨੇ ਕਹੀ ਹੈ ਸਾਨੂੰ ਲੱਗਿਆ ਸੀ 1980 ਦੇ ਮਾਹੌਲ ਚ ਜੀ ਰਹੇ ਆ ਭਾਜੀ ਦਾ ਕੱਪੜੇ ਪਾ ਕੇ ਕਈ ਵਾਰੀ ਹੋਟਲ ਚ ਆਉਂਦੇ ਸੀ ਮੈਨੂੰ ਲੱਗਦਾ ਲਾਲੀ ਸਰਕਾਰੀ ਆ ਰਿਹਾ ਔਰ ਇਹ ਸੱਚ ਹੈ ਗੱਲ ਤਾਜ ਦੀ ਬਿਲਕੁਲ ਫਿਲਮ ਤੇ ਗਾਣੇ ਚ ਬੜਾ ਡਿਫਰੈਂਸ ਹੈ ਫਿਲਮ ਦਾ ਮਾਹੌਲ ਸਾਨੂੰ 40 ਦਿਨ ਚ ਇੰਜ ਲੱਗਦਾ ਕਿ ਅਸੀਂ ਉਸ ਮਾਹੌਲ ਚ ਚਲੇਗੇ ਗਾਣਾ 3 ਮਿੰਟ ਚ ਖਤਮ ਹੋ ਜਾਂਦਾ ਸੀ ਇੱਕ ਦਿਨ ਚ ਸ਼ੂਟ ਕਰ ਲੈਂਦੇ ਆ ਜ਼ਿਆਦਾ ਅੰਦਰ ਤੱਕ ਜਾ ਨਹੀਂ ਸਕਦੇ ਉਹਦੇ ਸੋ ਹੁਣ ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਸਾਡੇ ਦਰਸ਼ਕਾਂ ਦੇ ਅੱਗੇ ਅਤੇ ਸਾਡੀਆਂ ਸ਼ੁਭ ਇਸ਼ਾਵਾਂ ਸ਼ੁਭ ਕਾਮਨਾਵਾਂ ਵੀ ਤੁਹਾਡੇ ਨਾਲ ਨੇ ਕਿ ਪੰਜਾਬ ਸਿੰਘ ਪੰਜਾਬ ਵਾਂਗ ਦੂਰ ਤੱਕ ਖੁਸ਼ਬੂ ਫੁਲਾਵੇ ਅਸੀਂ ਸੱਤ ਸਮੁੰਦਰ ਪਾਰ ਬੈਠੇ ਵੀ ਅਕਸਰ ਪੰਜਾਬ ਨਾਲ ਜੁੜੇ ਰਹਿੰਦੇ ਅਤੇ ਪੰਜਾਬ ਦੀਆਂ ਗੱਲਾਂ ਕਰਦੇ ਹਾਂ ਮੈਂ ਤਾਂ ਚਾਹਾਂਗਾ ਕਿ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਸਿੰਘ ਦੀਆਂ ਗੱਲਾਂ ਘਰ ਘਰ ਹੋਣ ਗੁਰਜਿੰਦਰ ਤੁਸੀਂ ਅਤੇ ਤਾਜ ਤੁਸੀਂ ਜਾਣ ਤੋਂ ਪਹਿਲਾਂ ਕੀ ਕਹਿਣਾ ਚਾਹੁੰਦੇ ਹੋ ਤਾਂ ਕਿ ਜਿਹੜੇ ਦਰਸ਼ਕ ਇਸ ਵਕਤ ਪ੍ਰਾਈਮ ਏਸ਼ੀਆ ਹਰ ਇੱਕ ਮੁਲਕ ਵਿੱਚ ਬੈਠੇ ਵੇਖ ਰਹੇ ਨੇ ਉਹ ਸਿਨੇਮਾਘਰ ਵਿੱਚ ਆ ਜਾਣ ਮੈਂ ਸਰ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਸਿੰਘ ਜਿਹੜੀ ਫਿਲਮ ਹੈ ਉਹ ਨਵੇਂ ਰਾਹ ਖੋਲੂਗੀ ਐਕਟਰ ਲਈ ਅੱਛਾ ਜੀ ਨਵੇਂ ਮੁੰਡੇ ਕੁੜੀਆਂ ਜਿਹੜੇ ਕੰਮ ਕਰਨਾ ਚਾਹੁੰਦੇ ਨੇ ਜੀ ਬਿਲਕੁਲ ਕਿਉਂਕਿ ਅੱਜ ਇੱਕ ਟ੍ਰੈਂਡ ਸੈੱਟ ਹੋ ਗਿਆ ਕਿ ਐਕਟਰਾਂ ਕੋਲ ਕੰਮ ਘੱਟ ਹੈ ਮੈਨੂੰ ਬਹੁਤ ਪਤੇ ਦੀ ਗੱਲ ਕੀਤੀ ਹੈ ਸਮਾਂ ਨਹੀਂ ਸੀ ਮੈਂ ਇਹ ਵੇਖਣਾ ਸੀ ਜਿਹੜੇ ਥੀਏਟਰ ਜਾਂ ਹੋਰ ਥਾਵਾਂ ਤੇ ਬਹੁਤ ਵਧੀਆ ਕੰਮ ਕਰਦਾ ਫਿਲਮਾਂ 'ਚ ਕਿਤੇ ਨਜ਼ਰ ਹੀ ਨਹੀਂ ਨਜ਼ਰ ਆਉਂਦੇ ਸੋ ਉਹਦਾ ਕਾਰਨ ਹੈ ਸਰ ਪ੍ਰੋਡਿਊਸਰ ਜਿਹੜਾ ਉਹ ਸ਼ਾਇਦ ਰਿਸਕ ਨਹੀਂ ਲੈਂਦਾ ਤੇ ਜਿੱਦਾਂ ਰੁਪਿੰਦਰ ਗਾਂਧੀ ਹਿੱਟ ਹੋਈ ਇੱਕ ਐਕਟਰ ਦੀ ਫਿਲਮ ਅਗਰ ਪੰਜਾਬ ਸਿੰਘ ਹਿੱਟ ਹੁੰਦੀ ਹੈ ਇੱਕ ਐਕਟਰ ਦੀ ਫਿਲਮ ਤਾਂ ਪ੍ਰੋਡਿਊਸਰ ਨੂੰ ਇੰਨਾ ਹੌਸਲਾ ਹੋ ਜਾਊਗਾ ਵੀ ਮੈਂ ਇੱਕ ਨਵੇਂ ਐਕਟਰ ਤੇ ਪੈਸਾ ਲਾ ਸਕਦਾ ਸੋ ਮੈਂ ਚਾਹੁੰਦਾ ਹੈ ਕਿ ਅਗਰ ਤੁਸੀਂ ਨਵੇਂ ਐਕਟਰਾਂ ਨੂੰ ਨਵੇਂ ਮੁੰਡੇ ਕੁੜੀਆਂ ਨੂੰ ਸਪੋਰਟ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਪੰਜਾਬ ਸਿੰਘ ਦੇਖਣ ਜਾਓ ਉਹਦੀ ਸਪੋਰਟ ਦੇ ਨਾਲ ਉਹਦੇ ਚੱਲਣ ਦੇ ਨਾਲ ਬਹੁਤ ਸਾਰੇ ਨਵੇਂ ਐਕਟਰਾਂ ਨੂੰ ਕੰਮ ਮਿਲੂਗਾ ਸ਼ਾਇਦ ਉਹਨਾਂ ਨੂੰ ਇੱਕ ਗਾਣਾ ਗਾਉਣ ਦੀ ਲੋੜ ਨਾ ਪਵੇ ਤੁਸੀਂ ਕੀ ਕਹਿਣਾ ਚਾਹੋਗੇ ਨਹੀਂ ਜੋ ਇਹਨਾਂ ਨੇ ਕਿਹਾ ਬਿਲਕੁਲ ਸਹੀ ਗੱਲ ਆ ਵੀ ਕਿ ਐਕਟਰਾਂ ਦੀ ਫਿਲਮ ਆ ਤੇ ਬਾਕੀ ਦੂਜੀ ਗੱਲ ਮੈਨੂੰ ਲੱਗਿਆ ਜਿੱਦਾਂ ਮੈਨੂੰ ਐਕਸ਼ਨ ਮੂਵੀਆਂ ਬਹੁਤ ਪਸੰਦ ਆ ਵੀ ਜਿਹਨਾਂ ਨੂੰ ਐਕਸ਼ਨ ਪਸੰਦ ਆ ਜਾਂ ਮਿਊਜ਼ੀਕਲ ਜਿਹਨਾਂ ਨੂੰ ਹਰ ਇੱਕ ਚੀਜ਼ ਆ ਅੱਛਾ ਇਮੋਸ਼ਨਲ ਵੀ ਐਕਸ਼ਨ ਵਜੋਂ ਦੇਖਣੀ ਚਾਹੀਦੀ ਆ ਤੇ ਮਿਊਜ਼ੀਕਲ ਮਿਊਜ਼ਿਕ ਬਹੁਤ ਬੜਾ ਬਾਈ ਤਾਜ ਪੂਰੀ ਐਂਟਰਟੇਨਮੈਂਟ ਬਾਈ ਤਾਜ ਤੇ ਗੁਰਜਿੰਦਰ ਮਾਨ ਅਸੀਂ ਤੁਹਾਨੂੰ ਫਿਰ ਬੈਸਟ ਵਿਸ਼ਿਸ਼ ਦਿੰਦੇ ਹਾਂ ਸ਼ੁਭ ਇਸ਼ਾਵਾਂ ਤੁਹਾਡੇ ਨਾਲ ਨੇ ਸਮੇਂ ਦੀ ਸਮਾਪਤੀ ਹੈ ਫਿਰ ਸਬੱਬ ਬਣਿਆ ਤੁਹਾਡੇ ਨਾਲ ਫਿਰ ਗੱਲਾਂ ਬਾਤਾਂ ਕਰਾਂਗੇ ਫਿਲਮ ਦੀ ਰਿਲੀਜ਼ਿੰਗ ਤੋਂ ਬਾਅਦ ਜੀ ਮੈਂ ਇੱਕ ਗੱਲ ਕਹੂੰਗਾ ਭਾਜੀ ਮੈਂ ਇੰਟਰਵਿਊ ਦੇ ਵਿੱਚ ਮੈਂ ਸਭ ਤੋਂ ਵਧੀਆ ਇੰਟਰਵਿਊ ਹੈ ਮੇਰੀ ਔਰ ਮੈਨੂੰ ਤੁਹਾਡੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ ਤੁਹਾਡੀ ਬੋਲੀ ਤੁਹਾਡਾ ਸੁਭਾਅ ਤੁਹਾਡੇ ਗੱਲ ਕਰਨ ਦਾ ਸਟਾਈਲ ਮੈਨੂੰ ਬਹੁਤ ਬਾਕਮਾਲ ਲੱਗਿਆ ਮੈਂ ਕਹਿਣਾ ਚਾਹੁੰਦਾ ਸੀ ਲਾਸਟ ਦਿਨ ਮੈਂ ਕਿਹਾ ਸਮਾਂ ਮੁੱਕਣ ਤੋਂ ਪਹਿਲਾਂ ਮੈਂ ਕਹਿ ਦਿੰਦਾ ਦੋਸਤੋ ਇਹ ਸੀ ਸਾਡਾ ਅੱਜ ਦਾ ਪ੍ਰਾਈਮ ਟਾਈਮ ਮੈਨੂੰ ਉਮੀਦ ਨਹੀਂ ਯਕੀਨ ਹੈ ਕਿ ਤੁਹਾਨੂੰ ਸਾਡਾ ਅੱਜ ਦਾ ਇਹ ਪ੍ਰੋਗਰਾਮ ਚੰਗਾ ਲੱਗਿਆ ਹੋਵੇਗਾ ਅੱਜ ਦੇ ਸਮੇਂ ਦੀ ਭਾਵੇਂ ਸਮਾਪਤੀ ਹੋਣ ਜਾ ਰਹੀ ਹੈ ਪਰ ਪ੍ਰਾਈਮ ਏਸ਼ੀਆ ਤੁਹਾਨੂੰ ਅਪੀਲ ਕਰਦਾ ਕਿ ਭਾਵੇਂ ਕੋਈ ਵੀ ਵਿਅਕਤੀ ਨਵਾਂ ਕੰਮ ਆਰੰਭ ਕਰਦਾ ਉਹਨੂੰ ਹੌਸਲਾ ਜ਼ਰੂਰ ਦਿਆ ਕਰੋ
हाँ पुराणियां दे काम विच नुक्स भी कढ लिया करो, सिर्फ अन्ने भगत असी शरदा उल्लू ना होइए, जिहड़ा काम चंगा करदा है उहनू हल्लाशेरी देईए, उहनू थापड़ा देईए, पर जिहड़ा जिहड़ा गंदगी फैलाउंदा है, जिहड़ा माड़ा लिखदा है, माड़ा गाउंदा है ते माड़ा परोसदा है, उहनू असी कहण दी जरूरत भी रखीए कि नहीं भरावा तेरा एक काम सानू चंगा नहीं लग्या। अज प्रोग्राम की समाप्ति कर रहा हाँ, तो पंजाब सिंह 19 जनवरी में रिलीज़ होएगी, वेखण वास्ते नेड़ले सिनेमा घरां विच जरूर जायो। प्रोग्राम समाप्त है, पर जाण तो पहला ये तो कहना पएगा ना कि जिंदगी जिंदा दिली का नाम है। कल फिर मिलांगा किसी नवे ते नवेकले प्रोग्राम नाल, वेखदे रहो प्राइम एशिया, तुहाडा अपना तुहाडे लई दविंदर सिंह बैनीपाल नूं आग्या दिओ, सति श्री अकाल। प्राइम एशिया टीवी दिल दीआं गहराइयां चों आप सब वल्लों दित्ते प्यार लई धन्नवादी है कि थोड़े जिहे समें विच ही तुसीं सानूं घर घर दी पसंद बना दित्ता है। अजिहे च असीं पहलां नालों वी ज़्यादा मेहनत नाल होर नवें प्रोग्राम लैके आ रहे हैं, पर तुहाडे साथ तों बिना असीं कुछ वी नहीं हाँ। सो यूट्यूब ते साडा चैनल सबसक्राइब करना ना भुलना ते बैल दा बटन जरूर दबाउणा तां जो नवें प्रोग्रामां दा नोटिफिकेशन तुहानूं मिल सके। इन्हां प्लेटफॉर्म्स ते वी तुसीं सानूं देख सकदे हो ते इस दे नाल ही इन्हां सारे प्लेटफॉर्म्स ते वी असीं अवेलेबल हाँ ते साडा फेसबुक पेज वी लाइक करना। प्राइम एशिया टीवी, तुहाडा अपना, तुहाडे लई।